ਤੁਸੀਂ ਸੁਣ ਰਹੇ ਹੋ ਰੇਡੀਓ ਚੰਨ ਪਰਦੇਸੀ। ਸ਼ਿਕਾਗੋ ਦਾ 24 ਘੰਟੇ ਦੋਸਤੋ आवाज दी मार्फत रेडियो चंद परदेसी नाल जुड़े हुए बहुत ही सत्कारित ते दानश्वर दोस्तों तुहाडी खिदमत च साडे मसले ते सांझां दे प्रोग्राम दी अगली किश्त लैके हाजिर होया हां। मैं हां आप जी दा मेजबान गुरबचन मान। आप सब दा प्रोग्राम विच निघा स्वागत है, आदाब नमस्कार सत श्री अकाल। थानू जान के खुशी होएगी कि मेरे इस प्रोग्राम दे खास मेहमान हन पत्रकार बुद्ध सिंह नीलो जी, हरमन प्यारे ब्लाग लेखक पत्रकार सोशल मीडिया ते बुद्ध चिंतन ते इल्ती बाबा दे वृतांत थले बहुत कुछ पढ़न नू ते सोचन नू पाठकां नू हर रोज मिल जांदा। इन्हां दी कलम तों हुण तक 6 पुस्तकां वाह वाह खट चुकियां ने। प्रवास रेडियो ते कई सालां तो निरंतर एंकरिंग कर रहे ने। कुछ इशूज उपर इन्वेस्टिगेटिव पत्रकारी करन वाली पछाण रखदे हन। उन्हां दी पत्रकारी दे नुक्ता निगाह तो पुरानियां सरकारां यानी कांग्रेस अकाली भाजपा ते वर्तमान सरकार बारे एक तुलनात्मक पक्ष अज उन्हां कोलों उहदे बारे जाणांगे। अंदर खाते भावे कांग्रेस सरकार वख सी अकाली भाजपा वख सी पर उन्हां दे उपर यही इल्जाम लगदे रहे ने कि विचों विच ही उन्हां दी खेड जिहड़ी सी उह सांझी सी, भावे उपरले बन्ने सरकार किसे दा भी नाम लिखिया जांदा सी। सो मैं इहदे नाल ही अज दे मेहमान बारे और मुद्दे बारे मुढ़ली जानकारी दे कारज नूं इत्थे ही समेटदे होया बुद्ध सिंह नीलो जी नूं रेडियो चन परदेसी दे मंच दे उपर आउण वास्ते समा देण वास्ते बहुत बहुत शुक्रिया, मशकूर हां। हां जी बुद्ध सिंह नीलो जी, तुसी रेडियो चन परदेसी दे स्रोता समूह नूं मुखातब हो जी, की कहना चाहोगे जी? सब तो पहला तो चन परदेसी परिवार नूं, स्रोतियां नूं, पंजाबियां नूं ते पंजाबी भाषा नूं बोली नूं प्यार करन वाले सारे ही पंजाबियां नूं भावे भारत दे विच ने ते भावे पाकिस्तान दे जां हन दुनिया भर दे विच जिथे भी वसदे ने पंजाबी, उन्हां नूं मेरे वल्लों सलाम सत श्री अकाल, वाहिगुरू जी का खालसा ते वाहिगुरू जी की फतेह। हां जी मान साहब, बुद्ध सिंह नीलो जी, अज मैदान तुहाडे लई खाली है और उस मैदान नूं तुसी किवें सर करदे हो उहदे बारे जाणांगे। एक स्रोता जन ने उन्होंने बहुत वधिया लिखिया है और मैनू लगदा सी मैं सारे स्रोतियां नाल ही उन्हों शेयर कर लवां। उन्होंने लिखिया जिन सच पले होए, जिन सच पले होए यानी उन्हां दा ख्याल है कि अज जिहड़े व्यक्ति कोलों तुसी गल्लां बातां सुणोगे उन्हां दे पले सच ही सच है। और यही जिहड़ा जिन सच पले होए, कुछ चिर पहलों जदों भाजी गुरशरण सिंह होनी अपनियां सेवावां दे रहे सन समाज नूं, उन्हां दे बारे भी इहो जिहियां गल्लां कहियां जांदियां सीगियां। सो बहुत चंगा लग रहा तुहानू मंच दे उपर जी आया, खुश आमदीद। जिथों चाहो तुसी अज दी गल्लबात शुरू कर सकदे हो जी। देखो पंजाब बारे गल भावे तुसी सन शहर तो कर लो ते भावे 1913 तो कर लो, ते ना 1913 आला माहौल बदलिया ते ना 2022 आला। 1913 दे विच जदों जैतों दा मोर्चा लग्गिया सी उस वेले कुर्बानियां देण वाले भी सज्जण बहुत सी ते गदारियां करन वाले सज्जण बहुत सी। देश दी आजादी दी लड़ाई चली ते उहदे विच भी गदार बहुत सी, देश भगत भी सन, पर
अज हालात ए बन गए भी जेडे देश भगत सी जिन्हा ने करवाया अज फाशिए ते बैठे ने जेडे गदार सी जिन्हा ने खूहां दे विच गोहे घोले जहरा घोलिया सरकार नू सूहां दित्तियां ओ अज पंजाब दे उपर राज कर रहे ने भावे ओ पिंड दी पंचायत होवे ते भावे पंजाब दी स्टेट होवे जां श्रोमणी गुरुद्वारा प्रबंधक कमेटी होवे अज ओही बंदे राज कर रहे ने जिन्हां ने उन्हां पंजाबियां दे नाल उन्हां शहीदां दे नाल गदारियां कीतियां करतार सिंह सराबा नूं फड़ाउण वाले भी पिंड दे आंढी गवांढी पिंडां दे बंदे सी ते एक सज्जन बेचारा इंग्लैंड तों गदर मूवमेंट बारे रिसर्च करदा भारत आया भारत तों पंजाब आया पंजाब तों ओह करतार सिंह सराबे दे पिंड सराबे गया ते सराबे दे विच उन्हां दिनां दे विच सरपंच ओह सी जिहदे पुरखिआं ने करतार सिंह सराबे नूं फड़ाया सी ते उस सज्जण नूं इस गल दा पता नहीं सी क्योंकि अंग्रेज सी ओह ते उन्हां ने गल कीती उहदे नाल भी मैनूं करतार सिंह सराबा बारे जानकारी दवो पर उन्हां ने ओह पुख्ता जानकारी नहीं दित्ती उस तों बाद ओह जमहूरिया अधिकार जिहड़ी दी पंजाब जमहूरिया अधिकार सभा दे प्रधान ने प्रोफेसर जगमोहन सिंह जिहड़े प्रोफेसर दे अपने शहीद आजम सरदार भगत सिंह दे भाणजे ने उन्हां दे कोल जसवंत जीर खोणा दे कोल ओह पुज्जिया ते तां उन्हां ने ओह सारी उन्हां नूं जानकारी दित्ती उदाहरण मैं तां तुहाडे नाल शेयर कीती है भी पिछले 20 साल तों जतन वैसे तां 66 तों ये चल रहा भी कदे अकाली ते कदे कांग्रेसी ते बाद दे विच भाजपा वाले अकालियां दे नाल रल के पंजाब नूं किवें लुटदे रहे ने कुटदे रहे ने ते तबाह करदे रहे ने ते अज पंजाब जिहड़े मोड़ ते आके खड़ा है इहदे विच पंजाब दीआं राजनीतिक पार्टियां धार्मिक जथेबंदियां पंजाब दे लोक पंजाब दे बुद्धिजीवी पंजाब दे लेखक कोई वर्गे हो जाए नहीं जिन्हें अपनी भूमिका नहीं निभाई पंजाब नूं उजाड़न दे विच भावे पोलिटिकल पार्टियां ए रौला पाउंदियां रहियां भी पंजाब नूं असी तरक्कियां वल लैके जाने आ सुखबीर बादल ने तां इक नारा दित्ता सी भी पंजाब नूं असी 25 सालां दे विच कैलीफोर्निया बना दांगे ते पंजाब अज सच्ची मुची कैलीफोर्निया बणिआ होइआ ते पंजाब दे विच हर तरह का जिम्मे कहंदे ने भी इथे जिम्मे कैलीफोर्निया दे विच हर तरह का नसल का धर्म का जात का देश का वासी वसदा इसे तरह पंजाब दे विच अज जे बाहरले मुल्कां दे लई तां घट्टो घट्ट भारत दे हर राज दे लोक इथे वसदे ने ते पंजाबी जिन्हां नूं इन्हां ने नौकरियां देण दे दावे कीते सी वादे कीते सी ते उन्हां नूं नौकरियां देण दी बजाय इन्हां ने अपने मामियां फुफड़ां भूआ मासी चाची दादियां दे जवाकां नूं कहिण नूं DSP लाया कहिण नूं तहसीलदार लाया ते पंजाब दे नौजवान पंजाब दे विच इस वक्त हालात इह बणे होए ने भी 55 लख दे करीब पंजाब दे विच घर ने ते करोड़ दे करीब लोकां दे कोल पासपोर्ट ने ਤੇ ਲੋਕ ਇਹ ਚਾਹੁੰਦੇ ਨੇ ਪੰਜਾਬ ਦੇ ਨੌਜਵਾਨ ਦਸਵੀਂ ਕਰਨ ਤੋਂ ਬਾਅਦ +2 ਕਰਦੇ ਨੇ ਤੇ ਸਿੱਧੇ ਹੀ ਉਹ ਜੰਟ ਦੇ ਕੋਲ ਜਾਂਦੇ ਨੇ ਤੇ ਫਾਈਲ ਲਾਉਂਦੇ ਨੇ ਤੇ ਕੈਨੇਡਾ ਆਸਟ੍ਰੇਲੀਆ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਜਾ ਵੜਦੇ ਨੇ ਤੇ ਅੱਜ ਕਾਲਜਾਂ ਦੇ ਵਿੱਚ ਪੰਜਾਬੀ ਮੁੰਡੇ ਕੋਈ ਨਹੀਂ ਕੱਲ ਪਰਸੋਂ ਦੀ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰ ਕਾਲਜ ਆ ਜਿੱਥੇ 70% ਬਾਹਰਲੀਆਂ ਸਟੇਟਾਂ ਦੇ ਨੌਜਵਾਨ ਪੜ੍ਹਦੇ ਨੇ ਉਹਨਾਂ ਨੇ ਕਿਵੇਂ ਉੱਥੇ ਹੁੱਲੜ ਮਚਾਈ ਤੇ ਕਿਵੇਂ ਉੱਥੇ ਪੰਜਾਬੀ ਮੁੰਡਿਆਂ ਦੇ ਸਿੱਖ ਮੁੰਡਿਆਂ ਦੀਆਂ ਪੱਗਾਂ ਲਾਈਆਂ ਤੇ ਉਹਨਾਂ ਨੇ ਜੋ ਕੁਛ ਕੀਤਾ ਉੱਥੇ ਇਹਦੀ ਮੀਡੀਆ ਦੇ ਵਿੱਚ ਤਾਂ ਵੱਡੇ ਪੱਧਰ ਤੇ ਚਰਚਾ ਹੋ ਰਹੀ ਆ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਾਂ
ਉਥੋਂ ਦੇ ਲੋਕਲ ਮੈਂਬਰ ਸਾਹਿਬਾਨ ਜਾਂ ਅਕਾਲੀ ਦਲ ਬਾਦਲ ਦੇ ਉਹ ਨੁਮਾਇੰਦੇ ਜਿਹੜੇ ਆਪਣੇ ਆਪ ਨੂੰ ਸਿੱਖ ਪੰਥ ਦੇ ਵਾਰਸ ਸਮਝਦੇ ਨੇ ਵੀ ਸਿੱਖ ਪੰਥ ਸਾਡੇ ਸਿਰਾਂ ਤੇ ਖੜਾ ਸਾਡੇ ਮੋਢਿਆਂ ਤੇ ਖੜਾ ਕਿਉਂਕਿ ਪੰਜਾਬ ਦੇ ਵਿਚ 1966 ਤੋਂ ਬਾਅਦ ਇਹ ਪ੍ਰਕਾਸ਼ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਨੇ ਭਾਵੇਂ ਇਹਨੇ 1970 ਦੇ ਵਿਚ ਆ ਕੇ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਕੀਤਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕੀਤਾ ਪਰ ਇਹ ਪੰਥ ਦਾ ਰੌਲਾ ਪਾ ਕੇ ਪੰਜਾਬ ਨੂੰ ਲੁੱਟਦੇ ਰਹੇ ਕੁੱਟਦੇ ਰਹੇ ਤੇ ਅੱਜ ਪੰਜਾਬ ਦੇ ਲੋਕ ਰੋਟੀ ਤੋਂ ਵੀ ਮਸਾਜ ਹੋਏ ਹੋਏ ਨੇ ਤੇ ਪ੍ਰਕਾਸ਼ ਸਿੰਘ ਬਾਦਲ ਉਹਦੇ ਪਰਿਵਾਰ ਦੇ ਮੈਂਬਰ ਉਹਦੇ ਰਿਸ਼ਤੇਦਾਰ ਉਹਦੇ ਜਥੇਦਾਰ ਅੱਜ ਉਹ ਕਰੋੜਾਂ ਪਤੀ ਨੀ ਅਰਬਾਂ ਪਤੀ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਹਨਾਂ ਦਾ ਕਬਜ਼ਾ ਹੁਣ ਪੰਜਾਬ ਦੇ ਲੋਕ ਪਿਛਲੇ ਵੈਸੇ ਪੰਜ ਕੁ ਸਾਲ ਤੋਂ ਪੰਥ ਦੇ ਨਾਂ ਤੇ ਅੱਗੇ ਮੰਗੋ ਝੋਲੇ ਚੱਕ ਕੇ ਮੋਢਿਆਂ ਤੇ ਪਰਨੇ ਲਾ ਕੇ ਧਰਨੇ ਦੇਣ ਜਾਂ ਗਰਫਦਾਰੀਆਂ ਦੇਣ ਲਈ ਤਿਆਰ ਨਹੀਂ ਹੁੰਦੇ ਕਿਉਂਕਿ ਹੁਣ ਉਹ ਬਜ਼ੁਰਗ ਵੀ ਨਹੀਂ ਰਹੇ ਜਿਨ੍ਹਾਂ ਨੂੰ ਪੰਥ ਦਾ ਦਰਦ ਸੀ ਪਰ ਇਨ੍ਹਾਂ ਨੇ ਪੰਥ ਦੇ ਨਾਂ ਤੇ ਜੋ ਪੰਜਾਬ ਦੇ ਹਾਲਾਤ ਬਣਾਏ ਨੇ ਉਹ ਤੁਹਾਡੇ ਸਾਹਮਣੇ ਹੀ ਨੇ ਤੇ ਅਕਾਲੀ ਦੀ ਗੌਰਮੈਂਟ ਤੋਂ ਬਾਅਦ ਪੰਜਾਬ ਦੇ ਵਿਚ ਕੈਪਟਨ ਸਰਕਾਰ ਆਈ ਕੈਪਟਨ ਨੇ ਸ੍ਰੀ ਗੁਟਕਾ ਸਾਹਿਬ ਦੀ ਥਾਂ ਉਸ ਥਾਂ ਤੇ ਚੁੱਕੀ ਸੀ ਜਿਸ ਨੂੰ ਗੁਰੂ ਕਾਸ਼ੀ ਕਿਹਾ ਜਾਂਦਾ ਹੈ ਗੁਰੂ ਕਾਸ਼ੀ ਤਲਵੰਡੀ ਸਾਹਿਬ ਜਿੱਥੇ ਜਿਹਨੂੰ ਟਕਸਾਲ ਵੀ ਕਿਹਾ ਜਾ ਸਕਦਾ ਵੀ ਉਹ ਕਿਸੇ ਟਾਈਮ ਇਹ ਸਿੱਖਿਆ ਦੀ ਟਕਸਾਲ ਸੀ ਖਾਸ ਕਰਕੇ ਸਿੱਖ ਧਰਮ ਦੀ ਉਹ ਬਹੁਤ ਵੱਡੀ ਟਕਸਾਲ ਸੀ ਉਥੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਲਿਖਵਾਇਆ ਸੀ ਦੁਬਾਰਾ ਜਦੋਂ ਇੱਥੇ ਦੇ ਮਹੰਤਾਂ ਨੇ ਗੁਰੂ ਗ੍ਰੰਥ ਸਾਹਿਬ ਨਹੀਂ ਸੀ ਦਿੱਤਾ ਪਰ ਉਹਨਾਂ ਨੇ 4 ਸਾਲ ਦੇ ਵਿਚ ਪੰਜਾਬੀਆਂ ਦੀ ਬਾਤ ਨੀ ਪੁੱਛੀ ਤੇ ਉਹ ਪਾਕਿਸਤਾਨ ਦੀ ਇੱਕ ਬੀਬੀ ਦੇ ਨਾਲ ਆਪਣੇ ਫਾਰਮ ਦੇ ਵਿਚ ਐਸ਼ ਪ੍ਰਾਪਤੀ ਕਰਦਾ ਰਿਹਾ ਤੇ ਅਖੀਰ ਕਾਂਗਰਸੀਆਂ ਨੂੰ ਜਦੋਂ ਲੱਗਿਆ ਵੀ ਹੁਣ ਭਵਿੱਖ ਸਾਡਾ ਖਤਰੇ ਦੇ ਵਿਚ ਆ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਜਿਸ ਤਰ੍ਹਾਂ ਫੜ ਕੇ ਲਾਇਆ ਕੁਰਸੀ ਤੋਂ ਤੇ ਸ਼ਾਇਦ ਮੇਰੇ ਖਿਆਲ ਦੇ ਵਿਚ ਵੀ ਬੰਦਾ ਸਾਈਕਲ ਤੋਂ ਵੀ ਕਿਸੇ ਚਾਹੁੰਦਾ ਵੀ ਉਹਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਇਆ ਤੇ ਉਦੋਂ ਬਾਅਦ ਦੇ ਵਿਚ ਉਹ ਭਾਜਪਾ ਦੇ ਵਿਚ ਚਲੇ ਗਏ ਅੱਜ ਉਹ ਪੰਜਾਬ ਜਿਹੜੀ ਭਾਜਪਾ ਉਹਦੇ ਉਹ ਕਾਰਜ ਕਮੇਟੀ ਦੇ ਮੈਂਬਰ ਵੀ ਨੇ ਤੇ ਇਹ ਤੋਂ ਬਿਨਾਂ ਸਾਡੇ ਹੋਰ ਉਹਨਾਂ ਦੇ ਨਾਲ ਨੇ ਸੁਨੀਲ ਜਾਖੜ ਜੀ ਤੇ ਪੰਜਾਬ ਦੇ ਜਿੰਨੇ ਕਾਂਗਰਸੀ ਸੀ ਜਾਂ ਅਕਾਲੀ ਸੀ ਜਿਨ੍ਹਾਂ ਨੂੰ ਡਰ ਲੱਗਦਾ ਵੀ ਈਡੀ ਇਹ ਕਦੇ ਵੀ ਉਹਨਾਂ ਦੇ ਘਰੇ ਰੇਡ ਮਾਰ ਕੇ ਉਹਨਾਂ ਦੀ ਚੱਲ ਅਚੱਲ ਜਿਹੜੀ ਜਾਇਦਾਦ ਆ ਉਹਦੀ ਇਨਕੁਆਇਰੀ ਹੋ ਸਕਦੀ ਹੈ ਉਹ ਸਾਰੇ ਭੱਜ ਕੇ ਭਾਜਪਾ ਦੇ ਵਿਚ ਚਲੇ ਗਏ ਤੇ ਭਾਜਪਾ ਅੱਜ ਇਹ ਪੰਜਾਬ ਦੇ ਵਿਚ ਨਹੀਂ ਬਲਕਿ ਹਿੰਦੁਸਤਾਨ ਦੇ ਵਿਚ ਕਾਂਗਰਸ ਨੂੰ ਜਿਹੜੀ ਖਤਮ ਕਰਨ ਦੇ ਰਾਹ ਤੁਰੀ ਹੋਈ ਆ ਉਹਦੇ ਵਿਚ ਪੰਜਾਬ ਦੇ ਵਿਚ ਕਾਂਗਰਸ ਨੂੰ ਖਤਮ ਕਰਨ ਦੇ ਵਿਚ ਅਕਾਲੀ ਦਲ ਬਾਦਲ ਦਾ ਬਹੁਤ ਵੱਡਾ ਰੋਲ ਆ ਤੇ ਉਹਨਾਂ ਨੇ ਜਿਸ ਤਰ੍ਹਾਂ ਦੀ ਭੂਮਿਕਾ ਨਿਭਾਈ ਆ ਉਹਦੇ ਵਿਚ ਕਾਂਗਰਸੀ ਵੀ ਦੋਸ਼ੀ ਨੇ ਤੇ ਭਾਜਪਾ ਵਾਲੇ ਤਾਂ ਉਹ ਤਾਂ ਖੇਡਾਂ ਖੇਡ ਹੀ ਰਹੇ ਨੇ ਤੇ ਉਹ ਦੂਸਰੇ ਦੇ ਮੋਢੇ ਤੇ ਬੰਦੂਕ ਚਲਾਉਣੀ ਜਾਣਦੇ ਨੇ ਤੇ ਬੰਦੂਕਾਂ ਚੱਲ ਵੀ ਰਹੀਆਂ ਨੇ ਤੇ ਅੱਜ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਦੀ ਸਰਕਾਰ ਦੇ 9 ਮਹੀਨੇ ਦੇਖ ਲਏ ਤੇ 9 ਮਹੀਨਿਆਂ ਦੇ ਵਿਚ ਪਿਛਲੇ 20 ਸਾਲ ਦਾ ਜਿਹੜਾ ਇਹ ਬਚਿਆ ਹੋਇਆ ਸੀ ਜਿਹੜਾ ਸਭ ਕੁਝ ਪੰਜਾਬ ਤੇ ਉਹਨੂੰ ਲੇਖੇ ਲਾਉਣ ਦੇ ਲਈ ਇਹ ਭਗਵੰਤ ਮਾਨ ਦੇ ਮੋਢਿਆਂ ਦੇ ਰਾਹੀਂ ਜੋ ਕੁਛ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਕਰ ਰਹੇ ਨੇ ਜਾਂ ਅਰਵਿੰਦ ਕੇਜਰੀਵਾਲ ਦੇ ਪਿੱਛੇ ਜਿਹੜੀ ਇੱਕ ਤਾਕਤ ਆ ਜਿਹਨੂੰ ਆਪਾਂ ਭਾਜਪਾ ਵੀ ਕਿਹਾ ਜਾ ਸਕਦਾ ਵੀ ਆਮ ਆਦਮੀ ਪਾਰਟੀ ਭਾਜਪਾ ਦਾ ਇੱਕ ਸੋਧਿਆ ਹੋਇਆ ਇੱਕ ਇਮਾਨਦਾਰ ਤੇ ਛਵੀ ਵਾਲਾ ਇੱਕ ਨਵਾਂ ਇੱਕ ਰੂਪ ਆ ਤੇ ਆਉਣ ਵਾਲੇ ਸਮਿਆਂ ਦੇ ਵਿਚ ਤੇ ਇਹਦੇ ਵੱਖ ਵੱਖ ਜਿਹੜੇ ਖਤਰਨਾਕ ਇਹਦੇ ਉਹ ਨੇ ਨਾ ਇਹ ਚਿਹਰੇ ਉਹ ਤੁਹਾਡੇ ਸਾਹਮਣੇ ਵੀ ਆਉਣਗੇ ਮੈਨੂੰ ਯਾਦ ਆ ਵੀ ਜਦੋਂ 2014 ਦੇ ਵਿਚ
दिल्ली ਦੇ ਵਿੱਚ ਇਹਨਾਂ ਨੇ ਸਰਕਾਰ ਬਣਾਈ ਸੀ ਤੇ ਮੁੜ ਕੇ ਟੁੱਟ ਗਈ ਫੇਰ ਬਣਾਈ ਇਹਨਾਂ ਨੇ ਸਰਕਾਰ ਮੈਂ ਉਹਨਾਂ ਦਿਨਾਂ ਦੇ ਵਿੱਚ ਇਹਦੇ ਹੱਕ ਦੇ ਵਿੱਚ ਵਾਹਵਾ ਲਿਖਿਆ ਤੇ ਪਰ ਕੁਝ ਮਹੀਨਿਆਂ ਬਾਅਦ ਜਦੋਂ ਮੈਨੂੰ ਅੰਦਰਲੀਆਂ ਗੱਲਾਂ ਦਾ ਪਤਾ ਲੱਗਣਾ ਸ਼ੁਰੂ ਹੋਇਆ ਤੇ ਮੈਂ ਇੱਕ ਸੰਪਾਦਕੀ ਲਿਖੀ ਸੀ ਵੀ ਆਮ ਆਦਮੀ ਪਾਰਟੀ ਆ ਜਿਹੜੀ ਇਹ ਭਾਜਪਾ ਦਾ ਸੋਧਿਆ ਹੋਇਆ ਉਹ ਬੀਜ ਆ ਵੀ ਜਿਵੇਂ ਪੰਜਾਬ ਦੇ ਵਿੱਚ ਇਹ ਕਿਸਾਨੀ ਨੂੰ ਤਬਾਹ ਕਰਨ ਲਈ ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਾਲਿਆਂ ਨੇ ਵੱਖ ਵੱਖ ਤਰ੍ਹਾਂ ਦੇ ਬੀਜ ਲਿਆ ਕੇ ਇੱਥੇ ਇਹ ਕਿਸਾਨਾਂ ਨੂੰ ਤਬਾਹ ਕੀਤਾ। ਪੰਜਾਬ ਦੇ ਵਿੱਚ ਉਨੀ ਮਸ਼ੀਨਰੀ ਨਹੀਂ ਸੀ ਚਾਹੀਦੀ ਜਿੰਨੀ ਮਸ਼ੀਨਰੀ ਆ ਗਈ। ਪੰਜਾਬ ਦੇ ਵਿੱਚ ਫਸਲਾਂ ਤੇ ਇੰਨੀ ਕੀਟਨਾਸ਼ਕ ਦਵਾਈਆਂ ਛਿੜਕ ਦਿੱਤੀਆਂ ਵੀ ਅੱਜ ਪੰਜਾਬ ਦਾ ਘਰ ਘਰ ਇਹ ਜਿਹੜਾ ਵਿਅਕਤੀ ਆ ਵੀ ਪਿੰਡਾਂ ਦੇ ਵਿੱਚ ਖਾਸ ਕਰਕੇ ਮਾਲਵਾ ਬੈਲਟ ਪਹਿਲਾਂ 10 ਸਾਲ ਪਹਿਲਾਂ ਮਾਲਵਾ ਬੈਲਟ ਇਹ ਕੈਂਸਰ ਦੇ ਜਾਂ ਚਮੜੀ ਰੋਗ ਦੇ ਜਾਂ ਹੋਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਸ਼ਿਕਾਰ ਹੋਈ ਸੀ ਤੇ ਅੱਜ ਪੰਜਾਬ ਸਾਰੇ ਦਾ ਸਾਰਾ ਇਹ ਕੈਂਸਰ ਤੋਂ ਪੀੜਤ ਆ ਜਾਂ ਬਲੱਡ ਪ੍ਰੈਸ਼ਰ ਦੀਆਂ ਬਿਮਾਰੀਆਂ ਤੋਂ ਪੀੜਤ ਆ ਜਾਂ ਸ਼ੂਗਰ ਤੋਂ ਪੀੜਤ ਆ। ਇਹ ਤੋਂ ਬਿਨਾਂ ਜਿਹੜੀਆਂ ਹਾਰਟ ਦੀਆਂ ਪ੍ਰੋਬਲਮ ਨੇ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੀਆਂ ਨੇ। ਇਹ ਸਾਰਾ ਕੁਝ ਕਿਉਂ ਹੋਇਆ, ਕਿਹਨੇ ਕੀਤਾ, ਕਿਉਂ ਕਰਵਾਇਆ, ਇਹਦੇ ਪਿੱਛੇ ਕਿਹੜੀਆਂ ਤਾਕਤ, ਇਹਦੇ ਵੱਲ ਜਾਣ ਦੇ ਜਿਹੜੇ ਰਾਹ ਸੀ ਉਹ ਸੀ ਸਾਡੇ ਬੁੱਧੀਜੀਵੀ, ਸਾਡੀਆਂ ਯੂਨੀਵਰਸਿਟੀਆਂ, ਲੇਖਕ, ਸਾਡੇ ਪੱਤਰਕਾਰ ਭਰਾ, ਜਿਨ੍ਹਾਂ ਨੇ ਦੱਸਣਾ ਸੀ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਗਲਤ ਦਿਸ਼ਾ ਵੱਲ ਜਾ ਰਹੇ ਹੋ, ਪੰਜਾਬ ਦੇ ਕਿਸਾਨਾਂ ਨੂੰ ਇਹ ਕਹਿ ਦਿੱਤਾ ਵੀ ਤੁਹਾਡੀ ਜੇ ਤੁਸੀਂ ਇਹ ਬੀਜ ਬੀਜੇਗੇ ਆਹ ਦਵਾਈ ਛਿੜਕੇਗੇ ਤੁਹਾਡਾ ਝਾੜ ਵਧੂਗਾ। ਠੀਕ ਆ ਵੀ ਉਹ 60ਵਿਆਂ ਤੋਂ ਲੈ ਕੇ 80 ਸਨ ਤੱਕ 20 ਸਾਲ ਉਹ ਝਾੜ ਵੱਧਦਾ ਰਿਹਾ ਤੇ ਉਹ ਉਸ ਤੋਂ ਬਾਅਦ ਉਹ ਝਾੜ ਘਟਣਾ ਸ਼ੁਰੂ ਹੋਇਆ। ਹਾਲਾਤ ਜਿਹੜੇ ਹੁਣ ਅੱਜ ਬਣ ਰਹੇ ਨੇ ਵੀ ਜਿੱਥੇ ਅੱਗੇ 25 ਕੁਇੰਟਲ ਕਣਕ ਨਿਕਲਦੀ ਹੁੰਦੀ ਜਾਂ 30 ਕੁਇੰਟਲ ਕਿੱਲੇ ਚੋਂ, ਅੱਜ ਉਹ 15 ਕੁਇੰਟਲ ਤੋਂ 12-13 ਕੁਇੰਟਲ ਤੱਕ ਰਹੇਗੀ। ਉਹਦਾ ਕਾਰਨ ਇਹ ਆ ਵੀ ਪੰਜਾਬ ਦੀ ਜਿਹੜੀ ਧਰਤੀ ਆ ਉਹ ਉਪਜਾਊ ਨਹੀਂ ਰਹੀ, ਪੱਥਰ ਬਣਦੀ ਜਾ ਰਹੀ ਆ। ਪੰਜਾਬ ਦੇ ਵਿੱਚ ਝੋਨਾ ਇੰਨੀ ਵੱਡੇ ਪੱਧਰ ਤੇ ਲਾਇਆ ਜਾ ਰਿਹਾ, ਝੋਨੇ ਨੇ ਪੰਜਾਬ ਦੀ ਧਰਤੀ ਹੇਠਲਾ ਪਾਣੀ ਜਾਣ ਤੋਂ ਰੋਕਿਆ ਤੇ ਜਿਹੜਾ ਕੱਦੂ ਕੀਤਾ ਜਾਂਦਾ ਵੀ ਪੰਜਾਬ ਦੇ ਵਿੱਚ ਉਹ ਇੱਕ ਤਰ੍ਹਾਂ ਦਾ ਧਰਤੀ ਦੇ ਉੱਪਰ 3-4 ਫੁੱਟ ਦਾ ਲੈਂਟਰ ਲੱਗ ਗਿਆ ਵੀ ਜਿਹਦੇ ਰਾਹੀਂ ਪਾਣੀ ਧਰਤੀ ਦੇ ਹੇਠ ਜਾਂਦਾ ਹੀ ਨਹੀਂ ਤੇ ਜਿਸ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਪਾਣੀ ਦਿਨੋ ਦਿਨ ਇਹ ਉਹਦਾ ਜਿਹੜਾ ਪੱਧਰ ਆ ਨੀਵਾਂ ਹੁੰਦਾ ਜਾ ਰਿਹਾ। ਪੰਜਾਬ ਦੇ ਵਿੱਚ ਪਹਿਲਾਂ 5 ਜ਼ਿਲ੍ਹੇ ਸੀ ਜਿਹੜੇ ਡਾਰਕ ਜ਼ੋਨ ਦੇ ਵਿੱਚ ਸੀ ਤੇ ਅੱਜ ਪੰਜਾਬ ਸਾਰੇ ਦਾ ਸਾਰਾ ਹੀ ਡਾਰਕ ਜ਼ੋਨ ਦੇ ਵਿੱਚ ਲੰਘ ਰਿਹਾ ਤੇ ਪੰਜਾਬ ਦੇ ਪਾਣੀਆਂ ਨੂੰ ਤਬਾਹ ਕਰਨ ਲਈ, ਪੰਜਾਬ ਦੀ ਆਬੋ ਹਵਾ ਨੂੰ ਤਬਾਹ ਕਰਨ ਦੇ ਲਈ ਵਿਦੇਸ਼ੀਆਂ ਦਾ ਦੀਆਂ ਤਾਕਤਾਂ ਦਾ ਤਾਂ ਜਿਹੜਾ ਰੋਲ ਹੈਗਾ ਹੀ ਹੈਗਾ, ਸਾਡੀ ਯੂਨੀਵਰਸਿਟੀਆਂ ਦੇ ਰਾਹੀਂ, ਸਾਡੀਆਂ ਸਰਕਾਰਾਂ, ਸਾਡੇ ਸਿਆਸੀ ਲੀਡਰਾਂ ਦੇ ਰਾਹੀਂ ਸਾਰਾ ਕੁਝ ਇਹ ਖੇਡ ਖੇਡੀ, ਪਰ ਪੰਜਾਬੀ ਵੀ ਇਸ ਗੱਲੋਂ ਘੱਟ ਨੇ ਤੇ ਪੰਜਾਬੀ ਵੀ ਉਨੇ ਜ਼ਿੰਮੇਵਾਰ ਨੇ, ਕਿਸਾਨ ਵੀ ਉਨੇ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਉਨ੍ਹਾਂ ਵਿਗਿਆਨੀਆਂ ਦੇ ਮਗਰ ਲੱਗ ਕੇ ਆਪਣੀਆਂ ਆਉਣ ਵਾਲੀਆਂ ਨਸਲਾਂ ਤਬਾਹ ਕੀਤੀਆਂ ਤੇ ਅੱਜ ਪੰਜਾਬ ਦੇ ਵਿੱਚ ਹਾਲਾਤ ਇਹ ਬਣ ਚੁੱਕੇ ਨੇ ਵੀ ਪੰਜਾਬ ਦੀਆਂ ਧੀਆਂ ਦੇ ਘਰਾਂ ਦੇ ਵਿੱਚ ਬੱਚੇ ਪੈਦਾ ਹੋਣੇ ਘੱਟ ਰਹੇ ਨੇ, ਬੇਬੀ ਟਿਊਬ ਸੈਂਟਰ ਵੱਧ ਰਹੇ ਨੇ ਤੇ ਉਹ ਬੇਬੀ ਟਿਊਬ ਸੈਂਟਰਾਂ ਦੇ ਵਿੱਚ ਕਿਹੜਾ ਸੀਮਨ ਵਰਤਿਆ ਜਾ ਰਿਹਾ, ਉਹਨਾਂ ਦੇ ਬੱਚੇ ਕਿਹੋ ਜਿਹੇ ਪੈਦਾ ਹੋ ਰਹੇ ਨੇ। ਇਹ ਇੱਕ ਵੱਡਾ ਖਤਰਨਾਕ ਇਹ ਦੌਰ ਵੱਲ ਪੰਜਾਬ ਗੁਜ਼ਰ ਰਿਹਾ ਤੇ ਪੰਜਾਬ ਦੇ ਪੰਜਾਬੀਆਂ ਦੀ ਜਿਹੜੀ ਜੜਾਂ ਸੀ, ਇਹਨਾਂ ਦੀ ਰੇਸ ਸੀ, ਉਹਨੂੰ ਤਬਾਹ ਕਰਨ ਦੇ ਵਿੱਚ ਇਹ ਜਿਹੜਾ ਰੋਲ ਭਾਰਤ ਦੀਆਂ ਸਰਕਾਰਾਂ ਨੇ ਨਿਭਾਉਣਾ ਸੀ ਤੇ ਅੱਜ ਪੰਜਾਬੀ ਨਿਭਾ ਰਹੇ ਨੇ। ਤੇ ਹੁਣ ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਦੀ, ਪੰਜਾਬ ਦੇ ਲੋਕਾਂ ਨੇ ਅਕਾਲੀ, ਕਾਂਗਰਸੀ ਤੇ ਆਪ ਵਾਲੇ ਆਮ ਭਾਜਪਾ ਵਾਲਿਆਂ ਦੇ ਜ਼ੁਲਮ ਤੋਂ ਬਚਣ ਦੇ ਲਈ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਤੇ 92 MLA ਬਣਾ ਦਿੱਤੇ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਭਗਤ ਸਿੰਘ ਦੇ ਪਿੰਡ ਦੇ ਵਿੱਚ
ਫੜਕਣ ਕਲਾਂ ਦੇ ਵਿਚ ਇਨ੍ਹਾਂ ਨੇ ਪੀਲੀਆਂ ਪੱਗਾਂ ਬੰਨ ਕੇ ਕੇਸਰੀ ਪੱਗਾਂ ਬੰਨ ਕੇ ਭਗਤ ਸਿੰਘ ਬਣ ਕੇ ਸਹੁੰ ਚੁੱਕੀ ਤੇ ਭਗਵੰਤ ਮਾਨ ਨੇ ਆਪਣੀ ਪਹਿਲੀ ਸਪੀਚ ਦੇ ਵਿਚ ਇਹ ਗੱਲ ਕਹੀ ਸੀ ਵੀ ਜੇ ਅੱਜ ਭਗਤ ਸਿੰਘ ਹੁੰਦਾ ਤੇ ਉਹਨੂੰ ਪਤਾ ਲੱਗਦਾ ਵੀ ਅੱਜ ਪੰਜਾਬ ਦਾ ਕੱਲਾ ਕੱਲਾ ਬੱਚਾ ਭਗਤ ਸਿੰਘ ਬਣਿਆ ਹੋਇਆ ਹੈ। ਤੇ ਉਦੋਂ ਮੈਂ ਇੱਕ ਕਵਿਤਾ ਲਿਖੀ ਸੀ ਵੀ ਪੱਗ ਬੰਨਣ ਦੇ ਨਾਲ ਭਗਤ ਸਿੰਘ ਨਹੀਂ ਬਣਿਆ ਜਾ ਸਕਦਾ। ਭਗਤ ਸਿੰਘ ਇੱਕ ਵਿਚਾਰਧਾਰਾ ਦਾ ਨਾਂ ਤੇ ਉਹਦਾ ਕਿਸੇ ਕੱਪੜੇ ਦੇ ਨਾਲ, ਉਹਦਾ ਕਿਸੇ ਮਜ਼ਹਬ ਦੇ ਨਾਲ, ਉਹਦਾ ਕਿਸੇ ਧਰਮ ਦੇ ਨਾਲ ਕੋਈ ਵੀ ਸੰਬੰਧ ਨਹੀਂ। ਭਗਤ ਸਿੰਘ ਇੱਕ ਵਿਚਾਰਧਾਰਾ ਸੀ ਜਿਹੜੀ ਬਰਾਬਰਤਾ ਦਾ, ਮਨੁੱਖਤਾ ਦਾ ਤੇ ਸਾਂਝ ਦਾ, ਮੁਹੱਬਤ ਦਾ ਜਿਹੜਾ ਪੈਗਾਮ ਲੈ ਕੇ ਆਈ ਸੀ। ਮੇਰੇ ਖਿਆਲ ਦੇ ਵਿਚ ਵੀ ਲੁਧਿਆਣੇ ਜ਼ਿਲ੍ਹੇ ਨੀ, ਪੰਜਾਬ ਦੇ ਵਿਚ ਜੇ ਆਪਾਂ ਸਾਰੇ ਬੁੱਧੀਜੀਵੀਆਂ ਨੂੰ ਇਕੱਠਾ ਕਰ ਲਈਏ ਤਾਂ ਉਹਦੇ ਜਿੰਨੀਆਂ ਕਿਤਾਬਾਂ ਤੇ ਉਹਦੇ ਜਿੰਨਾ ਇਹਨਾਂ ਨੇ ਨਹੀਂ ਲਿਖਿਆ, ਜੇ ਲਿਖਿਆ ਵੀ ਆ ਤਾਂ ਉਹਦੇ ਵਰਗਾ ਨਹੀਂ ਲਿਖਿਆ। ਭਗਤ ਸਿੰਘ ਨੇ ਦੁਨੀਆਂ ਭਰ ਦੇ ਵਿਦਵਾਨਾਂ ਨੂੰ, ਦਾਰਸ਼ਨਿਕਾਂ ਨੂੰ, ਲੇਖਕਾਂ ਨੂੰ ਪੜਿਆ ਨਹੀਂ, ਬਲਕਿ ਉਹਨਾਂ ਨੇ ਆਪਣੀਆਂ ਲਿਖਤਾਂ ਦੇ ਵਿਚ ਉਹਨਾਂ ਨੂੰ ਕੋਡ ਵੀ ਕੀਤਾ। ਭਗਤ ਸ਼ਹੀਦ ਭਗਤ ਸਿੰਘ ਤੇ ਉਸਦੇ ਸਾਥੀਆਂ ਦੀਆਂ ਲਿਖਤਾਂ ਦੀ ਜਿਹੜੀ ਕਿਤਾਬ ਆ ਉਹ ਕੋਈ 400-500 ਪੇਜ ਦੀ ਕਿਤਾਬ ਆ, ਜਿਹਦੇ ਵਿਚ ਕੁਝ ਚੋਣਵੀਆਂ ਰਚਨਾਵਾਂ ਪ੍ਰੋਫੈਸਰ ਜਗਮੋਹਨ ਉਹਨਾਂ ਨੇ ਇਕੱਤਰਿਤ ਕੀਤੀਆਂ ਨੇ, ਜਿਹਦੇ ਘੱਟੋ ਘੱਟ ਹੁਣ ਤੱਕ 20 ਦੇ ਕਰੀਬ ਐਡੀਸ਼ਨ, ਜਾਣੀ ਇੱਕ ਨਾ ਵੀ ਉਹ 50,000 ਦੇ ਕਰੀਬ ਕਿਤਾਬ ਪੰਜਾਬ ਦੇ ਲੋਕਾਂ ਨੇ ਉਹ ਪੜ੍ਹੀ ਆ। ਅੱਜ ਜਦੋਂ ਭਗਤ ਸਿੰਘ ਦੀ ਵਿਚਾਰਧਾਰਾ ਦੇ ਹਵਾਲੇ ਦੇ ਨਾਲ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਵੀ ਅਸੀਂ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣਾਵਾਂਗੇ, ਪੰਜਾਬ ਨੂੰ ਤੇ ਹੁਣ ਜੇ ਤੁਸੀਂ ਮਰੇ ਪਏ ਬੰਦੇ ਦੇ ਗੁਰੂ ਕੋ ਸਲਾਮੋ ਤੇ ਉਹਦੇ ਵਿਚ ਜਾਨ ਤੁਸੀਂ ਕਿਵੇਂ ਪਾ ਦੇਗੇ, ਕਿਉਂਕਿ ਪੰਜਾਬ ਨੂੰ ਤਬਾਹ ਕਰਨ ਦੇ ਵਿਚ ਅਕਾਲੀ ਦਲ ਬਾਦਲ ਤੇ ਪੰਜਾਬ ਪ੍ਰਦੇਸ਼ ਕਾਂਗਰਸ ਜਿਹਦਾ ਕੈਪਟਨ ਪ੍ਰਧਾਨ ਵੀ ਰਿਹਾ ਤੇ ਮੁੱਖ ਮੰਤਰੀ ਵੀ ਰਿਹਾ, ਇਹਨਾਂ ਦੀ ਵੱਡੀ ਭੂਮਿਕਾ। ਤੇ ਅੱਜ ਜੋ ਕੁਛ ਵੀ ਪੰਜਾਬ ਦੇ ਵਿਚ ਹੋ ਰਿਹਾ ਜਾਂ ਕੀਤਾ ਜਾ ਰਿਹਾ, ਪੰਜਾਬ ਦੇ ਵਿਚ ਜਦੋਂ ਰਾਜ ਸਭਾ ਦੇ ਮੈਂਬਰਾਂ ਦੀ ਚੋਣ ਹੁੰਦੀ ਆ ਤਾਂ ਪੰਜਾਬੀਆਂ ਨੂੰ, ਖਾਸ ਕਰਕੇ ਪੰਜਾਬ ਦੇ ਵਾਸੀਆਂ ਨੂੰ ਇਗਨੋਰ ਕੀਤਾ ਜਾਂਦਾ, ਉਹਨਾਂ ਨੂੰ ਖਪਰੋਖੇ ਕੀਤਾ ਜਾਂਦਾ, ਟਿਕਟਾਂ ਵੇਚੀਆਂ ਜਾਂਦੀਆਂ ਨੇ। ਪਹਿਲਾਂ ਵੀ MLA ਦੀਆਂ ਵੀ ਟਿਕਟਾਂ ਵਿਕਣ ਦੀਆਂ ਰੌਲੇ ਪੈਂਦੇ ਰਹੇ। ਜਲੰਧਰ ਦੇ ਵਿਚ ਤਾਂ ਟਿਕਟਾਂ ਦੀ ਵੰਡ ਵੇਲੇ ਜਦੋਂ ਨੋਟਾਂ ਦੀ ਬੋਲੀ ਲੱਗਦੀ ਸੀ ਉਦੋਂ ਰੌਲਾ ਪਿਆ, ਉਥੇ ਰਾਘਵ ਚੱਡੇ ਦੇ ਇੱਟਾਂ ਮਾਰੀਆਂ ਸੀਆਂ ਤੇ ਅੱਜ ਰਾਘਵ ਚੱਡਾ ਪੰਜਾਬ ਦੇ ਵਿਚ ਚੇਅਰਮੈਨ ਆ ਪੰਜਾਬ ਦੇ ਵਿਕਾਸ ਬੋਰਡ ਦਾ, ਤੇ ਇਕ ਹੋਰ ਰੇਰਾ ਦਾ ਚੇਅਰਮੈਨ ਲਿਆ ਕੇ ਦਿੱਲੀ ਤੋਂ ਲਾ ਦਿੱਤਾ ਵੀ ਜਿਹੜਾ ਪੰਜਾਬ ਦੇ ਵਿਚ ਜਿੰਨੀ ਵੀ ਡਿਵੈਲਪਮੈਂਟ ਹੋਣੀ ਆ ਜਾਂ ਜਿੰਨੀਆਂ ਵੀ ਕਲੋਨੀਆਂ ਜਾਂ ਜ਼ਮੀਨ ਜਾਇਦਾਦ ਨਾਲ ਜਿੰਨੇ ਵੀ ਮਸਲੇ ਨੇ ਉਹਨਾਂ ਦੀ ਪ੍ਰਵਾਨਗੀ ਉਹ ਦਿਆ ਕਰੂਗਾ। ਇਹ ਸਾਰਾ ਕੁਝ ਵੋਟਾਂ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਨੂੰ ਪਾਈਆਂ ਨੇ ਤੇ ਕੇਜਰੀਵਾਲ ਸਾਹਿਬ ਪੰਜਾਬ ਦੇ ਸਿਰ ਦੇ ਉੱਤੇ ਦਿੱਲੀ ਤੋਂ ਲਿਆ ਕੇ ਉਹ ਵਿਅਕਤੀ ਬਿਠਾ ਰਿਹਾ ਵੀ ਜਿਨ੍ਹਾਂ ਦਾ ਨਾ ਪੰਜਾਬੀ ਦੇ ਨਾਲ, ਨਾ ਪੰਜਾਬੀ ਭਾਸ਼ਾ ਦੇ ਨਾਲ, ਨਾ ਸਿੱਖ ਧਰਮ ਦੇ ਨਾਲ, ਨਾ ਪੰਜਾਬ ਦੇ ਨਾ ਪੰਜਾਬ ਦੇ ਲੋਕਾਂ ਦੇ ਨਾਲ ਕੋਈ ਸਰੋਕਾਰ ਆ। ਉਹਨਾਂ ਦਾ ਮਕਸਦ ਹੈ ਪੰਜਾਬ ਨੂੰ ਕਿਵੇਂ ਨਾ ਕਿਵੇਂ ਤਰੀਕੇ ਇਹਨੂੰ ਤਬਾਹ ਕਰਨਾ, ਤੇ ਤਬਾਹੀ ਵੱਲ ਪੰਜਾਬ ਅੱਜ ਬੁਰੀ ਤਰ੍ਹਾਂ ਭੱਜਿਆ ਜਾ ਰਿਹਾ। ਤੇ ਪੰਜਾਬੀ ਸਾਰੇ ਨੇ ਉਹ ਲੈ ਕੇ ਪਾਸਪੋਰਟ ਕੈਨੇਡਾ, ਅਮੈਰੀਕਾ, ਇੰਗਲੈਂਡ ਨੂੰ ਚੜ ਰਹੇ ਨੇ ਤੇ ਪੰਜਾਬ ਹਾਲਾਤ। ਮੈਂ ਨਾ ਅੱਜ ਇੱਕ ਉਹਦੇ ਵਿਚ ਆਰਟੀਕਲ ਦੇ ਵਿਚ ਇਹ ਗੱਲਾਂ ਲਿਖੀਆਂ ਨੇ ਵੀ ਗੜੀ ਚਮਕੌਰ ਵਾਲਾ ਤੋਂ ਪਹਿਲਾਂ ਅਨੰਦਪੁਰ ਸਾਹਿਬ ਤੇ ਜਦੋਂ ਗੁਰੂ ਸਾਹਿਬ ਨੂੰ 6 ਮਹੀਨੇ ਦਾ ਘੇਰਾ ਪਿਆ ਸੀ ਉਹਦੇ ਵਿਚ ਜਿਹੜੇ ਜਗੀਰਦਾਰ ਸੀ, ਤਨਖਾਹਦਾਰ ਸੀ, ਜਿਹਦੇ ਵਿਚ ਮਹਾਂ ਸਿੰਘ ਸਮੇਤ 235 ਦੇ ਕਰੀਬ ਉਹ ਸਿੰਘ ਸੀ ਜਿਹੜੇ ਤਨਖਾਹ ਸੀ, ਹੁਣ ਉਹ ਸਾਰੇ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਚਲੇ ਗਏ ਸੀ ਤੇ ਉਹਨਾਂ ਦੇ ਨਾਲ ਰਹਿ ਗਏ ਸੀ ਘੱਟ ਗਿਣਤੀ ਦੇ SC, BC, OC
ਉਹ ਲੋਕ ਤੇ ਚਮਕੌਰ ਦੀ ਜੰਗ ਦੇ ਵਿਚ ਵੀ ਉਹੀ ਲੋਕਾਂ ਨੇ ਸ਼ਹੀਦੀਆਂ ਦਿੱਤੀਆਂ ਤੇ ਅੱਜ ਵੀ ਮੈਨੂੰ ਇਸ ਤਰ੍ਹਾਂ ਹੀ ਲੱਗਦਾ ਵੀ ਉਹੀ ਮਹਾਂ ਸਿੰਘ ਦੇ ਵਾਰਸ ਪੰਜਾਬ ਨੂੰ ਬੇਦਾਵਾ ਦੇ ਕੇ ਭੱਜ ਕੇ ਜਾ ਰਹੇ ਨੇ ਤੇ ਭਾਈ ਜੈਤੇ ਦੇ ਭਾਈ ਸੰਗਤ ਸਿੰਘ ਦੇ ਜਾਂ ਨਨੂਆ ਸਿੰਘ ਦੇ ਜਾਂ ਬਚਿੱਤਰ ਸਿੰਘ ਦੇ ਵਾਰਸ ਅੱਜ ਪੰਜਾਬ ਦੇ ਵਿਚ ਭਾਰਤੀ ਸਟੇਟ ਨਾਲ ਵੀ ਲੜ ਰਹੇ ਨੇ ਆਪਣੀਆਂ ਉਹ ਭੁੱਖ ਨਾਲ ਵੀ ਲੜ ਰਹੇ ਨੇ ਤੇ ਪੰਜਾਬ ਨੂੰ ਬਚਾਉਣ ਦੇ ਲਈ ਉਹ ਇੱਥੇ ਦੇ ਵਿਕਾਸ ਦੇ ਲਈ ਯੋਗਦਾਨ ਵੀ ਪਾ ਰਹੇ ਨੇ ਤੇ ਜਿਹੜੇ ਮਹਾਂ ਸਿੰਘ ਵਰਗੇ ਉਦੋਂ ਬੇਦਾਵਾ ਦੇ ਕੇ ਗਏ ਸੀ ਤੇ ਅੱਜ ਵੀ ਉਹ ਬੇਦਾਵਾ ਦੇ ਕੇ ਪੰਜਾਬ ਨੂੰ ਭੱਜ ਰਹੇ ਨੇ ਤੇ ਹਾਂਜੀ ਗੁਰਬਚਨ ਜੀ ਬਹੁਤ ਚੰਗਾ ਅਨਾਲਿਸਿਸ ਹੈ ਤੁਹਾਡਾ ਮੈਂ ਇਸੇ ਕਰਕੇ ਇੰਟਰਪਟ ਨਹੀਂ ਕੀਤਾ ਮੈਂ ਚਾਹੁੰਦਾ ਸਾਂ ਵੀ ਇਹ ਪ੍ਰਵਾਹ ਜਿਹੜਾ ਹੈਗਾ ਉਹ ਅਨਇੰਟਰਪਟਿਡ ਹੀ ਆਪਣੇ ਆਪ ਵਿਚ ਚਲਦਾ ਜਾਏ ਕੁਝ ਇਸ਼ੂਜ਼ ਦੇ ਉਪਰ ਵੀ ਆਪਾਂ ਥੋੜਾ ਜਿਹਾ ਵਿਚਾਰ ਕਰ ਲਈਏ ਵੈਸੇ ਤੇ ਪੁਰਾਣੀਆਂ ਸਰਕਾਰਾਂ ਦੇ ਜਦੋਂ ਵੀ ਬਣਦੇ ਸਨ ਪਹਿਲਾਂ ਏਜੰਡੇ ਦੇ ਵਿਚ ਗੱਲ ਆਉਂਦੀ ਸੀ ਕਿ ਭ੍ਰਿਸ਼ਟਾਚਾਰ ਸਾਡਾ ਜਿਹੜਾ ਹੈਗਾ ਨੰਬਰ ਇਕ ਇਸ਼ੂ ਹੋਊਗਾ ਔਰ ਅਸੀਂ ਜਿਹੜੇ ਲੋਕ ਵੀ ਭ੍ਰਿਸ਼ਟਾਚਾਰ ਦੇ ਵਿਚ ਇਨਵਾਲਵ ਨੇ ਚਾਹੇ ਉਹ ਸਿਪਾਹੀ ਹੈ ਤੇ ਚਾਹੇ ਉਹ ਡੀ ਜੀ ਪੀ ਹੈ ਚਾਹੇ ਉਹ ਪਟਵਾਰੀ ਹੈ ਤੇ ਚਾਹੇ ਉਹ ਤਹਿਸੀਲਦਾਰ ਹੈ ਅਸੀਂ ਉਨ੍ਹਾਂ ਨੂੰ ਕਿਸੇ ਨੂੰ ਛੱਡਾਂਗੇ ਨਹੀਂ ਇਹ ਸਾਰੀਆਂ ਸਰਕਾਰਾਂ ਪਹਿਲਾਂ ਵਾਲੀਆਂ ਕਰਦੀਆਂ ਰਹੀਆਂ ਕਹਿੰਦੀਆਂ ਰਹੀਆਂ ਲੇਕਿਨ ਆਪਾਂ ਇਹ ਵੀ ਦੇਖਦੇ ਰਹੇ ਉਨ੍ਹਾਂ ਸਰਕਾਰਾਂ ਦੇ ਵਿਚ ਇਹ ਭਾਸ਼ਣ ਜ਼ਰੂਰ ਹੁੰਦੇ ਸੁਣਦੇ ਰਹੇ ਸਨ ਪਰ ਪਕੜੇ ਜਾਣ ਵਾਲੇ ਜਾਂ ਪਟਵਾਰੀ ਜਾਂ ਮੁਨਸ਼ੀ ਜਾਂ ਕੋਈ ਬਹੁਤ ਛੋਟੇ ਜਿਹੜੇ ਅਹੁਦੇ ਵਾਲੇ ਲੋਕ ਸੀਗੇ ਉਹ ਸੀ ਮੈਨੂੰ ਇਹ ਲੱਗਿਆ ਕਿ ਬਗੈਰ ਕਿਸੇ ਪੱਖਪਾਤ ਤੋਂ ਕਿ ਭਗਵੰਤ ਮਾਨ ਨੇ ਘੱਟੋ ਘੱਟ ਪਹਿਲੀ ਵਾਰੀ ਇੱਕ ਇਹੋ ਜਿਹੀ ਇੱਛਾ ਸ਼ਕਤੀ ਦਾ ਮੁਜ਼ਾਹਰਾ ਕੀਤਾ ਜਿਹੜਾ ਪੁਰਾਣੇ ਇਤਿਹਾਸ ਵਿਚ ਕਿਧਰੇ ਨਹੀਂ ਮਿਲ ਰਿਹਾ ਤੁਸੀਂ ਆਪਣੇ ਸਾਥੀ ਮਿਨਿਸਟਰਾਂ ਨੂੰ ਜਦੋਂ ਉਨ੍ਹਾਂ ਦੇ ਉਪਰ ਭ੍ਰਿਸ਼ਟਾਚਾਰ ਦੇ ਉਪਰ ਦੋਸ਼ ਲੱਗਦੇ ਨੇ ਉਨ੍ਹਾਂ ਨੂੰ ਕੱਢਦੇ ਹੋ ਵੱਡੇ ਤੋਂ ਵੱਡੇ ਆਈ ਏ ਐਸ ਆਫਿਸਰ ਜਿਹੜੇ ਹੈਗੇ ਨੇ ਆਪਣੇ ਆਪ ਨੂੰ ਕਹਿੰਦੇ ਸੀ ਖੱਬੀ ਖਾਂ ਉਹ ਕਿੰਨੇ ਹੀ ਉਨ੍ਹਾਂ ਦੇ ਵਿਚ ਹੈਗੇ ਨੇ ਜਿਨ੍ਹਾਂ ਦੇ ਉਪਰ ਸ਼ਿਕੰਜਾ ਕਸਿਆ ਜਾ ਰਿਹਾ ਕਿੰਨੇ ਹੀ ਪੁਰਾਣੇ ਮੰਤਰੀ ਜਿਹੜੇ ਹੈਗੇ ਨੇ ਜੇਲਾਂ ਦੇ ਭੁਗਤ ਰਹੇ ਨੇ ਇਹੋ ਜਿਹੀਆਂ ਗੱਲਾਂ ਪਹਿਲਾਂ ਕਦੇ ਸੁਣਾਈ ਨਹੀਂ ਸੀ ਦਿੰਦੀਆਂ ਤੇ ਕਦੀ ਵੇਖਣ ਵਿਚ ਨਹੀਂ ਸੀ ਆਈਆਂ ਇਹ ਘੱਟੋ ਘੱਟ ਇੱਛਾ ਸ਼ਕਤੀ ਵਾਲੀ ਜਿਹੜੀ ਕਹਾਣੀ ਹੈ ਅੱਜ ਤੱਕ ਮਿਆਰ ਵੀ ਆਪਾਂ ਦੇਖੀਏ ਅਜੇ ਤੱਕ ਇੱਕ ਸਾਲ ਲਗਭਗ ਹੋਣ ਵਾਲਾ ਤੇ ਦੂਜਿਆਂ ਨੇ ਤਾਂ ਕਈ ਕਈ ਵਾਰੀਆਂ ਲਈਆਂ ਨੇ ਤੇ ਆਪਾਂ ਵੇਖਿਆ ਵੀ ਜਦੋਂ ਕੈਪਟਨ ਸਾਹਿਬ ਨੇ ਘਰ ਘਰ ਨੌਕਰੀ ਵੰਡੀ ਸੀ ਤਾਂ ਨੌਕਰੀ ਅਸਲ ਵਿਚ ਬੇਅੰਤ ਸਿੰਘ ਦੇ ਪਰਿਵਾਰ ਦੇ ਇਕ ਬੰਦੇ ਨੂੰ ਹੀ ਬਸ ਉਹ ਘਰ ਘਰ ਨੌਕਰੀ ਚਲੀ ਗਈ ਸੀ ਜੇ ਅਸੀਂ ਪੁਰਾਣੇ ਰੈਕਡ ਨਾਲ ਉਹਨੂੰ ਕੰਪੇਅਰ ਕਰਦੇ ਹਾਂ ਕੁਝ ਨਾ ਕੁਝ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਵੇਖਣ ਨੂੰ ਆਉਂਦੀਆਂ ਨੇ ਜੀ ਦੇਖੋ ਜਿਹੜੇ ਨਾਲ ਤੁਸੀਂ ਸਵਾਲ ਕੀਤੇ ਨੇ ਇਹ ਸਵਾਲਾਂ ਦੇ ਰੂਬਰੂ ਮੈਂ ਰੋਜ਼ ਹੀ ਹੁੰਦਾ ਤੇ ਪੰਜਾਬ ਦੇ ਵਿਚ ਇਨ੍ਹਾਂ ਨੇ ਕਿਹਾ ਸੀ ਵੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ ਮੈਂ ਇਸ ਗੱਲ ਦੀ ਦੱਸ ਦਿੰਦਾ ਵੀ ਭਗਵੰਤ ਮਾਨ ਦੀ ਇੱਛਾ ਸ਼ਕਤੀ ਬਹੁਤ ਤਕੜੀ ਆ ਬਲਵਾਨ ਆ ਪਰ ਉਸ ਦੀ ਪੈਰ ਨਹੀਂ ਲੱਗਣ ਦਿੱਤੇ ਜਾ ਰਹੇ ਕਿਉਂਕਿ ਉਹਦੇ ਤੇ ਕੰਟਰੋਲ ਕੇਜਰੀਵਾਲ ਸਹੀ ਹੈ ਭਾਵੇਂ ਉਹਨਾਂ ਨੇ ਪਿਛਲੇ ਦੋ ਤਿੰਨ ਦਿਨਾਂ ਤੋਂ ਲੁਧਿਆਣੇ ਤੋਂ ਇੱਕ ਪੀ ਸੀ ਐਸ ਅਫਸਰ ਫੜਿਆ ਇੱਕ ਆਈ ਐਸ ਅਫਸਰ ਤੇ ਉਨ੍ਹਾਂ ਨੇ ਪਰਚਾ ਦਰਜ ਕੀਤਾ ਨੀਲਮ ਤੇ ਉਹਦੇ ਘਰ ਵਾਲੇ ਤੇ ਵੀ ਪਰਚਾ ਹੋਏ ਹੋਏ ਆ ਤੇ ਉਨ੍ਹਾਂ ਨੇ ਆਈ ਐਸ ਅਫਸਰਾਂ ਤੇ ਪੀ ਸੀ ਐਸ ਅਫਸਰਾਂ ਨੂੰ ਜਿਹੜੀ ਹੱਥ ਪਾਉਣ ਦੀ ਜ਼ਰੂਰਤ ਕੀਤੀ ਆ ਇਹ ਗੱਲ ਤਾਂ ਬਹੁਤ ਵੱਡੀ ਆ ਪਰ ਕੱਲ ਜਿਹੜੀ ਬੀਤੀ ਆ ਕੱਲ ਲੰਘਿਆ ਉਸ ਦਿਨ ਤੋਂ ਪੰਜਾਬ ਦੇ ਪੀ ਸੀ ਐਸ ਅਫਸਰ ਤੇ ਆਈ ਐਸ ਅਫਸਰ ਹੜਤਾਲ ਤੇ ਚਲੇ ਗਏ ਆਹ ਸਾਰਾ ਪੂਰਾ ਹਫ਼ਤਾ ਪੰਜਾਬ ਦੇ ਵਿਚ ਸਾਰੇ ਸਰਕਾਰੀ ਦਫ਼ਤਰ ਦੇ ਵਿਚ ਕੋਈ ਵੀ ਸਰ ਸਾਹਿਬਾਨ ਤੁਹਾਨੂੰ ਬੈਠਾ ਨੇ ਤੇ ਕਿਉਂਕਿ ਪੰਜਾਬ ਦੇ ਵਿਚ ਜਿਹੜਾ ਭ੍ਰਿਸ਼ਟਾਚਾਰ ਹੋਇਆ ਜਾਂ ਹਿੰਦੁਸਤਾਨ ਦੇ ਵਿਚ ਜਿਹੜਾ ਭ੍ਰਿਸ਼ਟਾਚਾਰ ਹੋਇਆ ਉਹ ਸਿਆਸੀ ਲੀਡਰਾਂ ਨੇ ਤਾਂ ਜਿਹੜਾ ਕੀਤਾ ਹੀ ਆ ਪਰ ਆਈ ਏ ਐਸ ਅਫਸਰ ਪੀ ਸੀ ਐਸ ਅਫਸਰ ਵੀ ਕਿਸੇ ਗੱਲੋਂ ਘੱਟ ਨਹੀਂ ਰਹੇ
क्योंकि सारिया पॉलिसियां ए बनाउंदे रहे ने, एही लागू करवाउंदे रहे ने, इन्हां ने ठेके देने सी। ते अज जदों आपां ना गल करदे आ भी हुण पीसीएस अफसरां दी यूनियन ने ए दोष लाया भी पंजाब सरकार ने विजिलेंस विभाग ने 17A1 धारा जिहदी अधीन ए गल आउंदी आ भी जदों पीसीएस अफसर नूं जां आईएएस अफसर नूं फड़ना ता चीफ सैकटरी तो ओदे अधीन प्रवानगी लेनी हुंदी है। पर दूजे पासे सवाल ए भी पैदा हुंदा भी पंजाब दे विच किन्ने आईएएस अफसर जां पीसीएस अफसर जिहड़े खास करके जिहड़े तहसीलदार ने जां कानगो ने जां एसडीओ ने ओह पीसीएस दे विच ही आउंदे ने, ओह पिछले समयां दे विच किन्ने फड़े गए ने? मेरे ख्याल जां 334 दे करीब उहनां दा डाटा जिहड़ा पंजाब सरकार वल्लों पुलिस कीता गया भी 334 दे करीब भ्रष्टाचार दे दोष दे विच उहदे विच पटवारी तों लैके कलर्क तों लैके वड्डे अफसर तक शामिल ने। पर भगवंत मान तां चाहुंदा भी पंजाब रंगला पंजाब बने, पर जिहड़ी भाजपा दे राही आम आदमी पार्टी दा कन्वीनर केजरीवाल कर रहा उहदी इच्छा नहीं हैगी भी पंजाब फिर मुड़ तों उस तरह खड़ा होवे, क्योंकि पंजाब दे विचों जदों किसानी ने असी 3 बिलां दे खिलाफ ओह भारत सरकार दे दीआं जड़ां दे विच बैठ जाणा सी, जे पंजाब दीआं जे किसान जथेबंदियां दे आगू पंजाब दे नहीं बल्कि हिंदुस्तान दे किसानां दे नाल गदारी ना करदे, उहनां ने किसानां नूं सवा साल बिठा के उत्थे किसानां ने पंजाब दे नहीं बल्कि भारत दे किसानां ने दुनिया भर तों पंजाबियां ने उहनां नूं धन भी भेजिआ, उहनां नूं उहनां ने व्यक्तिगत तौर ते उहनां नूं सहायता भी भेजी, ओह आप भी लोक बाहरों आके धरनिआं दे विच बैठदे रहे। पर पंजाब दीआं जिहड़ियां किसान 32 जथेबंदियां सी जिहदे विच 18 ने बाद दे विच पंजाब दे विच चोणां भी लड़ियां, ते जिहड़े उस वेले बलवीर सिंह राजेवाल वर्गे इंटरनेशनल पद्धर दे हीरो बन गए सी, ते उहनां नूं उहनां दे इलाके दे विच ही मिट्टी दे विच रोलिआ, ते समराले इलाके दे विच उहनां ने चोण लड़ी ते उहनां नूं 2600 वोटां पईआं, ते उहदे मुकाबले दे विच जगतार सिंह दयालपुरा ओह आम आदमी पार्टी दा जिहड़ा MLA बणे आ। ਇਹ ਤੋਂ ਬਿਨਾਂ ਬਹੁਤ ਸਾਰੇ ਹੋਰ ਇਹਨਾਂ ਦੇ ਥਾਵਾਂ ਤੇ ਇਹਨਾਂ ਦੀਆਂ ਜ਼ਬਾਨਤਾਂ ਤੱਕ ਨਹੀਂ ਬਚੀਆਂ। ਹੁਣ ਪੰਜਾਬ ਦੇ ਲਈ ਸਮੱਸਿਆ ਖੜੀ ਇਹ ਹੋ ਰਹੀ ਆ ਵੀ ਪੰਜਾਬ ਦੇ ਵਿਚ ਲੀਡਰ ਬਹੁਤ ਨੇ ਪਰ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਦੁੱਖਾਂ ਨੂੰ ਇੱਕ ਮੋਹਤਬਰ ਬਣ ਕੇ ਇੱਕ ਨਾਇਕ ਬਣ ਕੇ ਕੌਣ ਇਹਨੂੰ ਸਿਰੇ ਵੱਲ ਲੈ ਕੇ ਜਾਵੇ ਇਹ ਕੋਈ ਵਿਅਕਤੀ ਨਹੀਂ ਦਿੰਦਾ। ਹੁਣ ਪੰਜਾਬ ਦੇ ਵਿਚ ਪੰਜਾਬ ਨੂੰ ਫਿਰ ਮੂਲਵਾਦ ਦੇ ਨਾਲ ਜੋੜਨ ਦੇ ਲਈ ਇੱਕ ਵੱਡੇ ਪੱਧਰ ਤੇ ਪਿੰਡ ਰੋਡੇ ਤੋਂ ਸ਼ੁਰੂ ਹੋਈ ਹੈ ਕਹਾਣੀ, ਉਹ ਜਿਹੜੀ ਪੰਜਾਬ ਦੇ ਪਿੰਡਾਂ ਦੇ ਵਿਚ ਕਦੇ ਆਨੰਦਪੁਰ ਸਾਹਿਬ ਜਾਂਦੇ ਕਦੇ ਫਰੀਦਕੋਟ ਕਦੇ ਫਿਰੋਜ਼ਪੁਰ, ਤੇ ਪੰਜਾਬ ਦੀ ਨੌਜਵਾਨ ਜਿਹੜੇ ਬੱਚੇ ਖੁੱਚੇ ਹੈਗੇ ਨੇ ਉਹਨਾਂ ਨੂੰ ਫੇਰ ਬਲਦੀ ਦੇ ਬੂਥੇ ਧੱਕਣ ਦੇ ਲਈ ਉਹ ਸਾਰਾ ਕੁਝ ਗੇਮ ਖੇਡੀ ਜਾ ਰਹੀ ਆ। ਉਹਦੇ ਵਿਚ ਪੰਜਾਬ ਦੇ ਨੌਜਵਾਨ ਬੁਰੀ ਤਰ੍ਹਾਂ ਉਲਝ ਰਹੇ ਨੇ ਜਾਂ ਉਹਨਾਂ ਨੂੰ ਉਲਝਾਇਆ ਜਾ ਰਿਹਾ। ਇਹ ਖਾਸ ਕਰਕੇ ਵੀ ਜਿਹੜੀ ਪੰਜਾਬ ਦੀ ਲੜਾਈ ਦਿੱਲੀ ਦੇ ਤਖ਼ਤ ਦੇ ਨਾਲ ਸੀ, ਅੱਜ ਉਹ ਲੜਾਈ ਜਿਹੜੀ ਆ ਪੰਜਾਬੀਆਂ ਦੀ ਪੰਜਾਬੀਆਂ ਦੇ ਨਾਲ ਲੜਾਈ ਹੋਣੀ ਸ਼ੁਰੂ ਹੋ ਗਈ। ਹੁਣ ਜੇ ਆਪਾਂ ਗੱਲ ਕਰੀਏ ਭ੍ਰਿਸ਼ਟਾਚਾਰ ਦੀ, ਭਗਵੰਤ ਮਾਨ ਦੀ ਜਾਂ ਘਰ ਘਰ ਨੌਕਰੀ ਦੀ, ਉਹ ਵੀ ਉਸੇ ਤਰ੍ਹਾਂ ਹੀ ਆ ਵੀ ਜਿਵੇਂ ਕੈਪਟਨ ਸਰਕਾਰ ਵੇਲੇ ਘਰ ਘਰ ਨੌਕਰੀ ਦੇਣ ਦਾ ਵਾਅਦਾ ਕੀਤਾ ਸੀ, ਦਾਅਵਾ ਕੀਤਾ ਸੀ, ਬੇਅੰਤ ਦੇ ਪੋਤਰੇ ਨੂੰ ਉਦੋਂ DSP ਲਾਇਆ ਸੀ, ਬਾਅਦ ਦੇ ਵਿਚ ਉਦੋਂ ਪਹਿਲਾਂ ਕੈਪਟਨ ਦੀ ਸਰਕਾਰ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਗਠਜੋੜ ਦੀ ਸਰਕਾਰ ਸੀ, ਉਦੋਂ ਉਹਨਾਂ ਨੇ ਵੀ ਪੰਜਾਬ ਦੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਸੀ, ਉਹਦੇ ਵਿਚ ਵੀ ਉਹਨਾਂ ਨੇ ਆਪਣੇ ਹੀ ਖਾਸ ਕਰਕੇ ਕਿਸੇ ਮੰਤਰੀ ਦੇ ਬੇਟੇ ਨੂੰ DSP ਲਾਇਆ ਸੀ, ਉਦੋਂ ਵੀ ਇਹੀ ਕੁਛ ਹੋਇਆ ਸੀ। ਅੱਜ ਪੰਜਾਬ ਦੇ ਵਿਚ ਭਾਵੇਂ ਉਹ ਕੁਛ ਤਾਂ ਨਹੀਂ ਹੋ ਰਿਹਾ, ਅੱਜ ਪਿਛਲੇ ਦਿਨੀ 3-4 ਦਿਨਾਂ ਤੋਂ ਮੀਡੀਆ ਦੇ ਵਿਚ ਇਹ ਚਰਚਾ ਹੋ ਰਹੀ ਆ ਵੀ ਪਾਵਰਕੌਮ ਦੇ ਵਿਚ ਜਿੰਨੀਆਂ ਵੀ ਹੁਣ ਤੱਕ ਦੀ ਪੋਸਟਾਂ ਨਿਕਲੀਆਂ ਨੇ ਉਹਨਾਂ ਦੇ ਵਿਚ ਰਾਜਸਥਾਨ ਦੇ, ਹਰਿਆਣੇ ਦੇ, ਹਿਮਾਚਲ ਦੇ, ਉਤਰਾਂਚਲ ਦੇ, UP ਦੇ, ਬਿਹਾਰ ਦੇ, ਦਿੱਲੀ ਦੇ ਨੌਜਵਾਨ ਭਰਤੀ ਹੋਏ ਨੇ।
ਉਹਦਾ ਕਾਰਨ ਇਹ ਆ ਵੀ ਪੰਜਾਬ ਸਰਕਾਰ ਨੇ ਜਿਹੜੀ ਆ ਭਰਤੀ ਆ ਭਰਤੀ ਦੇ ਵਿਚ ਰੈਜੀਡੈਂਸ ਸਰਟੀਫਿਕੇਟ ਤੇ ਡੋਮੀਸਾਈਲ ਜਿਹੜਾ ਉਹ ਲੈਣਾ ਬੰਦ ਕਰ ਦਿੱਤਾ। ਜਿਵੇਂ ਖੇਤੀਬਾੜੀ ਦੇ ਤਿੰਨ ਕਾਨੂੰਨ ਜਿਹੜੇ ਓਪਨ ਮੰਡੀ ਵਾਲੇ ਸੀ ਤੇ ਪੰਜਾਬ ਨੂੰ ਵੀ ਇਹਨਾਂ ਨੇ ਓਪਨ ਕਰ ਦਿੱਤਾ ਵੀ ਪੰਜਾਬ ਦੇ ਵਿਚ ਕੋਈ ਵੀ ਭਾਰਤ ਦਾ ਨੌਜਵਾਨ ਆ ਕੇ ਇੱਥੇ ਨੌਕਰੀ ਕਰ ਸਕਦਾ। ਜਦਕਿ ਪਹਿਲਾਂ ਇਹ ਹੁੰਦਾ ਸੀ ਜੇ ਕੋਈ ਬਾਹਰਲੀ ਸਟੇਟ ਦਾ ਕੋਈ ਵਿਅਕਤੀ ਪੰਜਾਬ ਸਰਕਾਰ ਦੀ ਨੌਕਰੀ ਕਰਦਾ ਸੀ ਤਾਂ ਉਹਨੂੰ 2 ਸਾਲ ਦੇ ਵਿਚ ਪੰਜਾਬੀ ਭਾਸ਼ਾ ਦਾ ਪੇਪਰ ਦੇ ਕੇ ਪੰਜਾਬੀ ਭਾਸ਼ਾ ਦਾ ਸਰਟੀਫਿਕੇਟ 10ਵੀਂ ਦਾ ਲੈਣਾ ਪੈਂਦਾ ਸੀ। ਪਰ ਅੱਜ ਪੰਜਾਬ ਸਰਕਾਰ ਨੇ ਮੌਜੂਦਾ ਸਰਕਾਰ ਨੇ ਇਹ ਪਾਲਿਸੀ ਬਣਾਈ ਆ ਜਾਂ ਕੈਪਟਨ ਬਣਾ ਗਿਆ ਇਹ ਖੋਜ ਦਾ ਵਿਸ਼ਾ। ਇਹਦੇ ਬਾਰੇ ਕਦੇ ਮੈਂ ਫੇਰ ਜਾਣਕਾਰੀ ਹਾਸਲ ਕਰਕੇ ਗੱਲ ਸਾਂਝੀ ਕਰ ਸਕਦਾ। ਪਰ ਇਹ ਵੱਡਾ ਮਸਲਾ ਕੇਂਦਰ ਨੇ ਤਾਂ ਇਹ ਕੀਤਾ ਨੀ। ਹੁਣ ਮੰਨ ਲਓ ਵੀ ਤੁਸੀਂ ਪੰਜਾਬ ਤੋਂ ਬਾਹਰ ਜਾ ਕੇ ਕਿਤੇ ਜ਼ਮੀਨ ਨੀ ਖਰੀਦ ਸਕਦੇ ਕਿਤੇ ਤੁਸੀਂ ਨੌਕਰੀ ਨੀ ਕਰ ਸਕਦੇ। ਠੀਕ ਆ ਵੀ ਜੇ ਓਪਨ ਤੁਸੀਂ ਜਿਹੜੇ ਵੱਡੇ ਉਹ ਇੰਡੀਆ ਲੈਵਲ ਤੇ ਜਿਹੜੇ ਪ੍ਰੀਖਿਆਵਾਂ ਹੁੰਦੀਆਂ ਨੇ ਉਹਦੇ ਵਿਚ ਤੁਸੀਂ ਪ੍ਰੀਖਿਆ ਜਿੱਤ ਕੇ ਪਾਸ ਕਰਕੇ ਜਾਲੇ ਜਾਂਦੇ ਹੋ ਉਹ ਤੁਹਾਡੇ ਲਈ ਖੁੱਲਾ ਉਹ ਰਸਤਾ। ਪਰ ਤੁਸੀਂ ਉਂਝ ਕਿਸੇ ਵਿਭਾਗ ਦੇ ਵਿਚ ਕਿਸੇ ਵੀ ਰਾਜ ਦੇ ਵਿਚ ਜਾ ਕੇ ਤੁਸੀਂ ਸਿੱਧੀ ਨੌਕਰੀ ਦੇ ਵਿਚ ਅਪਲਾਈ ਨਹੀਂ ਕਰ ਸਕਦੇ। ਇਹ ਸਾਰਾ ਕੁਝ ਕਿਉਂ ਹੋਇਆ, ਕਿਹਨੇ ਕਰਵਾਇਆ? 1966 ਵੇਲੇ ਜਦੋਂ ਇਨ੍ਹਾਂ ਨੇ ਅਕਾਲੀਆਂ ਨੇ ਰੌਲਾ ਪਾ ਪਾ ਕੇ ਪੰਜਾਬ ਬਣਾਇਆ ਵੀ ਮਹਾਂ ਪੰਜਾਬ ਤੋਂ ਚਿੜੀ ਦੇ ਪਹੁੰਚੇ ਜਿੰਨਾ ਵੀ ਨੀ ਪੰਜਾਬ ਬਚਿਆ ਵੀ ਜਦੋਂ ਆਪਾਂ ਸ਼ੰਭੂ ਬਾਰਡਰ ਤੋਂ ਵਾਹਗਾ ਬਾਰਡਰ ਤੱਕ ਜਾਂਦੇ ਹਾਂ ਤਾਂ 4 ਘੰਟੇ ਲੱਗਦੇ ਨੇ। ਪੰਜਾਬ ਦੇ ਵਿਚ ਵਿਕਾਸ ਦੇ ਨਾਂ ਤੇ 4 ਲੈਨ 5 ਲੈਨ 6 ਲੈਨ 8 ਲੈਨ ਉਹ ਜਿਹੜੇ ਹਾਈਵੇ ਬਣ ਰਹੇ ਨੇ ਉਹਦੇ ਨਾਲ ਪੰਜਾਬ ਦਾ ਜਿਹੜਾ ਖੇਤੀਬਾੜੀ ਵਾਲਾ ਜਿਹੜੀ ਜ਼ਮੀਨ ਆ ਉਹ ਵੀ ਦਿਨੋ ਦਿਨ ਸੁੰਗੜਦੀ ਜਾ ਰਹੀ ਆ। ਪੰਜਾਬ ਦੇ ਵਿਚ ਅੱਗੇ ਫਸਲਾਂ ਹਰੀਆਂ ਭਰੀਆਂ ਫਸਲਾਂ ਮੱਕੀਆਂ ਬਾਜਰੇ ਸਰੋਂ ਹੁੰਦੀਆਂ ਸੀ ਤੇ ਅੱਜ ਪੰਜਾਬ ਦੇ ਜਿਧਰਲੇ ਪਾਸੇ ਨੂੰ ਮਰਜ਼ੀ ਚਲੇ ਜਾਓ ਪੰਜਾਬ ਸਾਰਾ ਰੂਡਾ ਕਰ ਦਿੱਤਾ ਤੇ ਪੰਜਾਬ ਦੇ ਵਿਚ ਇੱਕ ਵੀ ਰੁੱਖ ਨਹੀਂ ਤੇ ਅੱਜ ਪੰਜਾਬ ਦੇ ਵਿਚ ਠੰਡ ਅਮੈਰੀਕਾ ਜਿੰਨੀ ਕੈਨੇਡਾ ਜਿੰਨੀ ਪੈ ਰਹੀ ਆ ਤੇ ਹਾਲਾਤ ਇਹ ਬਣੇ ਹੋਏ ਨੇ ਵੀ ਜੇ ਇਸ ਤਰ੍ਹਾਂ ਹੀ ਠੰਡ ਪੈਂਦੀ ਰਹੀ ਤੇ ਪੰਜਾਬ ਸੱਚੀ ਮੁੱਚੀ ਦਾ ਕੈਲੀਫੋਰਨੀਆ ਬਣ ਜਾਊਗਾ ਵੀ ਇੱਥੇ ਬਰਫ਼ ਡਿੱਗਿਆ ਕਰੂਗੀ। ਇਹ ਸਾਰਾ ਕੁਝ ਕਿਹਨੇ ਕੀਤਾ? ਪੰਜਾਬ ਦੇ ਦਰਖਤਾਂ ਦੇ ਮਗਰ ਕੌਣ ਪਿਆ? ਪੰਜਾਬ ਦੀ ਜ਼ਮੀਨ ਦੇ ਮਗਰ ਕੌਣ ਪਿਆ? ਪੰਜਾਬ ਦੇ ਲੋਕਾਂ ਨੂੰ ਵਿਦੇਸ਼ਾਂ ਵਿਚ ਭੱਜਣ ਲਈ ਕਿਹਨੇ ਮਜਬੂਰ ਕੀਤਾ? ਉਹ ਸਾਡੀਆਂ ਸਿਆਸੀ ਪਾਰਟੀਆਂ ਦਾ ਸਭ ਤੋਂ ਵੱਡਾ ਰੋਲ ਆ ਵੀ ਜਿਨ੍ਹਾਂ ਨੇ ਪੰਜਾਬ ਦੇ ਵਿਚ ਇਸ ਤਰ੍ਹਾਂ ਦਾ ਮਾਹੌਲ ਹੀ ਪੈਦਾ ਨਹੀਂ ਹੋਣ ਦਿੱਤਾ। ਤੇ ਦੂਸਰੇ ਨੰਬਰ ਤੇ ਮੈਂ ਫੇਰ ਕਿਉਂਕਿ ਮੈਂ ਸਾਹਿਤਕ ਇਹ ਬੰਦਾ ਸਾਹਿਤ ਦੇ ਨਾਲ ਜੁੜਿਆ ਹੋਇਆ ਤੇ ਭਾਸ਼ਾ ਦੇ ਨਾਲ ਜੁੜਿਆ ਹੋਇਆ। ਅੱਜ ਅਸੀਂ ਪਿਛਲੇ 3-4 ਮਹੀਨੇ ਤੋਂ ਲਗਾਤਾਰ ਲੱਗੇ ਹੋਏ ਆ ਪੰਜਾਬ ਸਾਹਿਤ ਅਕਾਡਮੀ ਚੰਡੀਗੜ੍ਹ ਪੰਜਾਬੀ ਸਾਹਿਤ ਅਕਾਡਮੀ ਦਿੱਲੀ ਭਾਰਤੀ ਸਾਹਿਤ ਅਕਾਡਮੀ ਦਿੱਲੀ ਦੇ ਵਿਚ ਕਿਵੇਂ ਕਰੋੜਾਂ ਰੁਪਇਆ ਜਿਹੜਾ ਉਜਾੜਿਆ ਜਾ ਰਿਹਾ ਪੰਜਾਬੀ ਭਾਸ਼ਾ ਬਾਰੇ ਗੱਲਾਂ ਪਿੰਡਾਂ ਦੇ ਵਿਚ ਹੋਣ ਦੀ ਬਜਾਏ ਮੈਸੂਰ ਹੋ ਰਹੀਆਂ ਨੇ ਸ਼ਿਮਲੇ ਹੋ ਰਹੀਆਂ ਨੇ ਗੁਹਾਟੀ ਹੋ ਰਹੀਆਂ ਨੇ ਤੇ ਉਹਦੇ ਵਿਚ ਕੁਝ ਬੰਦੇ ਨੇ ਕੁਝ ਲੀਡਰ ਨੇ ਕੁਝ ਜਿਹਦੇ ਵਿਚ ਸੁਰਜੀਤ ਪਾਤਰ ਸਾਹਿਬ ਨੇ ਲਖਵਿੰਦਰ ਜੌਲ ਆ ਦੀਪਕ ਮਨਮੋਹਨ ਆ ਡਾਕਟਰ ਰਵੇਲ ਸਿੰਘ ਆ ਰਵੀ ਡਾਕਟਰ ਮਨਮੋਹਨ ਆ ਇਹ ਦਰਜਨ ਕੁ ਬੰਦੇ ਨੇ ਜਿਹੜੇ ਆਪਣੇ ਆਪ ਨੂੰ ਜਿਨ੍ਹਾਂ ਨੇ ਦਿੱਲੀ ਦੀਆਂ ਜਿਹੜੇ ਸਾਹਿਤ ਸਭਾਵਾਂ ਨੇ ਉਹਨਾਂ ਤੇ ਵੀ ਇਹਨਾਂ ਦਾ ਕਬਜ਼ਾ ਅਕਾਡਮੀਆਂ ਨੇ ਪੰਜਾਬ ਦੀਆਂ ਤੇ ਉਹਨਾਂ ਦਾ ਕਬਜ਼ਾ ਤੇ ਚੰਡੀਗੜ੍ਹ ਦੀਆਂ ਤੇ ਉਹਨਾਂ ਦਾ ਕਬਜ਼ਾ ਤੇ ਰੌਲਾ ਪਾ ਰਹੇ ਨੇ ਵੀ ਪੰਜਾਬੀ ਭਾਸ਼ਾ ਮਰ ਰਹੀ ਆ ਤੇ ਸੈਮੀਨਾਰ ਕਰ ਰਹੇ ਨੇ ਇਹ ਗੁਹਾਟੀ ਦੇ ਵਿਚ ਸ਼ਿਮਲੇ ਦੇ ਵਿਚ ਮੈਸੂਰ ਦੇ ਵਿਚ ਇਹ ਜਿਹੜਾ ਕੁਛ ਹੈ ਕਹਿਣਾ ਵੀ ਤੰਦ ਨੀ ਤਾਣੀ ਉਲਝੀ ਪਈ ਆ। ਇੱਕ ਕਹਾਵਤ ਆ ਤੂੰ ਇੱਕ ਨੂੰ ਰੋਨੀ ਆ ਇੱਥੇ ਤਾਂ ਆਵਾ ਉੱਤਿਆ ਪਿਆ। ਅੱਜ ਪੰਜਾਬ ਦੇ ਵਿਚ ਭਾਵੇਂ ਨੌਜਵਾਨ ਵੱਡੇ ਪੱਧਰ ਤੇ ਕਿਤਾਬਾਂ ਪੜ੍ਹ ਰਹੇ ਨੇ ਪਰ ਜਿਹੜਾ ਆਧੁਨਿਕ ਪੰਜਾਬੀ ਸਾਹਿਤ ਆ ਇਹਨੂੰ ਕੋਈ ਚਿਮਟੇ ਦੇ ਨਾਲ ਨੀ ਚੁੱਕਦਾ। ਪੰਜਾਬੀ ਸਾਹਿਤ ਜਿਹੜਾ ਸਾਡੇ ਵਿਰਸੇ ਦੀ ਵਿਰਾਸਤ ਦੀ ਸਭਿਆਚਾਰ ਦੀ ਭਾਸ਼ਾ ਦੀ
ਤੇ ਸਾਡੇ ਲੋਕਾਂ ਦੇ ਮਨੋਂ ਮਨ ਦੇ ਵਿਸ਼ਲੇਸ਼ਣ ਕਰਦਾ ਸੀ। ਅੱਜ ਉਹ ਕਾਮ ਦੁਆਲੇ ਘੁੰਮਦਾ, ਜਿਵੇਂ ਕਹਿੰਦੇ ਨੇ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਪੰਜ ਮਨੁੱਖ ਦੇ ਉਹ ਨੇ ਦੁਸ਼ਮਣ ਨੇ। ਅੱਜ ਪੰਜਾਬੀ ਸਾਹਿਤ ਆ ਜਿਹੜਾ ਉਹ ਕਾਮ ਦੁਆਲੇ ਘੁੰਮਦਾ, ਤੇ ਪਿਛਲੇ ਦਿਨੀ ਜਿਹੜੀ ਭਾਰਤੀ ਸਾਹਿਤ ਅਕਾਡਮੀ ਵੱਲੋਂ ਅਵਾਰਡ ਵੀ ਦਿੱਤਾ ਗਿਆ, ਉਹ ਵੀ ਇੱਕ ਕਾਮ ਨੂੰ ਉਤੇਜਿਤ ਕਰਦੀ ਕਹਾਣੀਆਂ ਦੀ ਕਿਤਾਬ ਅਗਨੀ ਗੋਸ਼ ਨੂੰ ਦਿੱਤਾ ਗਿਆ, ਜਿਹਦਾ ਲੇਖਕ ਸੁਖਜੀਤ ਆ, ਆਪਣੇ ਆਪ ਨੂੰ ਉਹ ਨਾਮਧਾਰੀ ਕਹਾਉਂਦਾ ਸੀ ਤੇ ਹੁਣ ਉਹ ਸੰਤ ਬਣਿਆ ਹੋਇਆ ਤੇ ਭਾਜਪਾ ਦੇ ਵਿਚ ਰਲਿਆ ਹੋਇਆ, ਤੇ ਉਹ ਭਾਰਤੀ ਸਾਹਿਤ ਅਕਾਡਮੀ ਦੇ ਅਵਾਰਡ ਕਿਵੇਂ ਲਏ ਜਾਂਦੇ ਨੇ, ਕਿਵੇਂ ਦਿੱਤੇ ਜਾਂਦੇ ਨੇ, ਇਹ ਵੀ ਇੱਕ ਵੱਡਾ ਵਿਸ਼ਾ ਬਣਿਆ ਹੋਇਆ ਪਿਛਲੇ। ਹੁਣ ਸਿੱਖਿਆ ਦਾ ਵੀ ਪੰਜਾਬ ਦੇ ਵਿਚ ਉਹ ਬੁਰਾ ਹਾਲ, ਪੰਜਾਬ ਦੇ ਸਕੂਲਾਂ ਦੇ ਵਿਚ ਅਧਿਆਪਕ ਨੀ ਵਿਦਿਆਰਥੀ ਨੀ, ਤੇ ਦੂਸਰੇ ਪਾਸੇ ਪੰਜਾਬ ਦੇ ਜਿਹੜੇ ਕੌਨਵੈਂਟ ਸਕੂਲ ਨੇ ਉਹ ਦਿਨੋ ਦਿਨ ਵੱਧ ਰਹੇ ਨੇ, ਤੇ ਜਿੱਥੇ ਪੰਜਾਬੀ ਭਾਸ਼ਾ ਬੋਲਣ ਤੇ ਮਨਾਹੀ ਆ, ਭਾਵੇਂ ਪੰਜਾਬ ਦੀ ਸਰਕਾਰ ਨੇ ਪੰਜਾਬੀ ਭਾਸ਼ਾ ਪਿੰਡਾਂ ਹਰ ਸਕੂਲਾਂ ਦੇ ਵਿਚ ਦਫ਼ਤਰਾਂ ਦੇ ਵਿਚ ਲਾਗੂ ਕਰਨ ਦੇ ਕਈ ਵਾਰੀ ਇਨ੍ਹਾਂ ਨੇ ਕਾਨੂੰਨ ਬਣਾਏ ਪਰ ਕਦੇ ਵੀ ਕਾਨੂੰਨ ਲਾਗੂ ਨੀ ਹੋਇਆ। ਪਰ ਹੁਣ ਜਿਵੇਂ ਭਗਵੰਤ ਮਾਨ ਨੇ ਇਹ ਕਾਨੂੰਨ ਬਣਾਇਆ ਵੀ ਅਸੀਂ ਆ ਪਿਛਲੇ ਅਗਲੇ ਭਵਿੱਖ ਦੇ ਦੋ ਮਹੀਨਿਆਂ ਦੇ ਵਿਚ ਵੀ ਜਿਹੜੇ ਪੰਜਾਬ ਦੇ ਸਾਈਨ ਬੋਰਡ ਲੱਗੇ ਹੋਏ ਨੇ ਸ਼ਹਿਰਾਂ ਦੇ ਵਿਚ, ਭਾਵੇਂ ਉਹ ਦੁਕਾਨਾਂ ਦੇ ਨੇ ਭਾਵੇਂ ਉਹ ਦਫ਼ਤਰਾਂ ਦੇ ਨੇ, ਵੀ ਉਹਨਾਂ ਨੂੰ ਅਸੀਂ ਪੰਜਾਬੀ ਦੇ ਵਿਚ ਕਰਾਂਗੇ ਕਰਵਾਵਾਂਗੇ, ਪਹਿਲੇ ਨੰਬਰ ਤੇ ਪੰਜਾਬੀ ਭਾਸ਼ਾ ਹੋਊਗੀ, ਨੰਬਰ ਦੋ ਤੇ ਹਿੰਦੀ ਹੋਊਗੀ, ਤੀਜੇ ਨੰਬਰ ਤੇ ਅੰਗਰੇਜ਼ੀ ਹੋਊਗੀ। ਤੇ ਅੱਜ ਪੰਜਾਬ ਦੇ ਵਿਚ ਖਾਸ ਕਰਕੇ ਲੁਧਿਆਣਾ ਡਿਸਟ੍ਰਿਕਟ ਦੇ ਵਿਚ ਤੇ ਤੁਹਾਨੂੰ ਜਿਹੜਾ ਖਾਸ ਕਰਕੇ ਜਮਾਲਪੁਰ ਏਰੀਆ ਜਾਂ ਘੰਟਾ ਘਰ ਤੋਂ ਪਰੇ ਤੁਸੀਂ ਜਦੋਂ ਜਾਂਦੇ ਹੋ ਛਾਉਣੀ ਮਹੱਲੇ ਦੇ ਵਿਚ, ਜੇ ਤੁਹਾਨੂੰ ਇੱਕ ਵੀ ਪੰਜਾਬੀ ਉੱਥੇ ਸੱਜਣ ਮਿਲ ਜਾਵੇ ਜਾਂ ਪੱਗ ਬੰਨੇ ਵਾਲਾ ਕੋਈ ਸੱਜਣ ਮਿਲ ਜਾਵੇ, ਤੇ ਉਹ ਇਸ ਤਰ੍ਹਾਂ ਹੁੰਦਾ ਵੀ ਜਿਵੇਂ ਕੋਈ ਆਸਟ੍ਰੇਲੀਆ ਦੇ ਵਿਚ ਤੁਹਾਨੂੰ ਕੋਈ ਆਪਣਾ ਬੋਲੀ ਵਾਲਾ ਆਪਣੀ ਭਾਸ਼ਾ ਵਾਲਾ ਕੋਈ ਬੰਦਾ ਵਿਅਕਤੀ ਮਿਲ ਜਾਵੇ। ਤੇ ਅੱਜ ਅਸੀਂ ਪੰਜਾਬੀ ਭਾਸ਼ਾ ਵੀ ਛੱਡ ਰਹੇ ਹਾਂ, ਪੰਜਾਬੀ ਸਭਿਆਚਾਰ ਵੀ ਛੱਡ ਰਹੇ ਹਾਂ, ਤੇ ਪੰਜਾਬੀ ਪਹਿਰਾਵਾ ਵੀ ਛੱਡ ਰਹੇ ਹਾਂ, ਪੰਜਾਬੀ ਜਿਹੜਾ ਸਾਡਾ ਖਾਣ ਪੀਣ ਸੀ ਉਹ ਵੀ ਛੱਡ ਰਹੇ ਹਾਂ। ਅਸੀਂ ਪਤਾ ਨੀ ਕਿਹੜੇ ਸਵਰਗ ਵੱਲ ਜਾ ਰਹੇ ਹਾਂ, ਸਾਨੂੰ ਤੋਰਿਆ ਜਾ ਰਿਹਾ ਸਾਡੀ ਬੁੱਧ ਸਿੰਘ ਨੀਲੋਂ ਜੀ, ਸਮਾਂ ਕਿਉਂਕਿ ਬਹੁਤ ਥੋੜਾ ਰਹਿ ਗਿਆ ਤੇ ਮੈਂ ਕੁਝ ਤੁਹਾਡੇ ਹੋਰ ਕਾਮੈਂਟਸ ਵੀ ਲੈਣਾ ਚਾਹੁੰਦਾ ਤੇ ਮੁਆਫ ਕਰਨਾ ਮੈਂ ਤੁਹਾਡਾ ਵਿੱਚੋਂ ਕੱਟ ਕੇ ਤੁਹਾਡੇ ਕੋਲੋਂ ਕਹਿਣਾ ਚਾਹਾਂਗਾ, ਪਰ ਨਾਲ ਨਾਲ ਕਾਮੈਂਟਸ ਵੀ ਆ ਰਹੇ ਨੇ। ਬਹੁਤ ਸਿਆਣੇ ਪੱਤਰਕਾਰ ਬਲਬੀਰ ਬੱਬੀ ਜੀ ਕਹਿ ਰਹੇ ਨੇ ਬੁੱਧ ਗੱਲ ਕਰਦਾ ਸ਼ੁੱਧ, ਬਿਲਕੁਲ ਬਿਲਕੁਲ ਜੀ, ਤੁਸੀਂ ਜੋ ਕੁਛ ਕਹਿ ਰਹੇ ਹੋ ਮੈਨੂੰ ਲੱਗਦੀ ਹੈ ਉਹ ਵੀ ਸੱਚ ਦੇ ਉੱਪਰ ਆਧਾਰਿਤ ਹੈ। ਮੈਂ ਉਹਦੇ ਵਿਚ ਇੰਨੀ ਕੁ ਗੱਲ ਕਹਿਣਾ ਚਾਹੁੰਦਾ ਸੀ ਜਿਹੜੀ ਤੁਸੀਂ ਹੁਣੇ ਉਹਦੇ ਉਪਰ ਵੀ ਕਾਮੈਂਟ ਜਿਹੜਾ ਜਿਵੇਂ ਸਾਰੇ ਮਾਲ ਵਿਭਾਗ ਦੇ ਬੰਦੇ ਸਾਰੇ ਜਿਹੜੇ ਹੈਗੇ ਨੇ ਕਿਸੇ ਨੂੰ ਇੱਕ ਬੰਦੇ ਨੂੰ ਉਹਨਾਂ ਨੇ ਕੋਈ ਐਕਸ਼ਨ ਲਿਆ ਤੇ ਉਹ ਸਾਰੇ ਤਹਿਸੀਲਦਾਰ ਤੇ ਉਹ ਸਾਰੇ ਨਾਇਬ ਤਹਿਸੀਲਦਾਰ ਤੇ ਕਨਗੋ ਤੇ ਪਟਵਾਰੀ, ਦੇਖੋ ਜੇ ਇਸ ਕਿਸਮ ਦਾ ਪ੍ਰੈਸ਼ਰ ਬਣਾ ਕੇ ਇਹ ਤਾਂ ਫਿਰ ਇੱਕ ਕਿਸਮ ਦੀ ਉਹੀ ਫਿਰ ਆਪਾਂ ਜਿਹੜੀ ਸਮਾਜਿਕ ਤੌਰ ਦੇ ਉਪਰ ਗੁੰਡਾਗਰਦੀ ਕਹਿੰਦੇ ਆ, ਇਹ ਤਾਂ ਮਾਫ਼ ਕਰਨਾ ਸ਼ਬਦ ਭਾਵੇਂ ਮੇਰੇ ਕੋਲ ਇਸ ਵੇਲੇ ਸਖ਼ਤ ਨੇ, ਇਹ ਤਾਂ ਫਿਰ ਉਹੀ ਹੈ। ਇਹ ਤਾਂ ਕੁਝ ਦੇਖੋ, ਇਹ ਤਾਂ ਤੁਸੀਂ ਜੇ ਤੁਹਾਡੇ ਕੋਲ ਕੋਰਟਾਂ ਕਚਹਿਰੀਆਂ ਸਾਰਾ ਕੁਛ ਹੈ, ਜੇ ਕਿਸੇ ਨੂੰ ਉਹ ਗਲਤ ਕਿਸਮ ਦੇ ਨਾਲ ਉਹ ਫੜ ਰਹੇ ਨੇ ਪਹਿਲਾਂ ਉਹਦਾ ਕੁਛ ਨਾ ਕੁਛ ਆਏਗਾ ਤੇ ਫਿਰ ਤੁਸੀਂ ਉਸ ਤੋਂ ਬਾਅਦ ਗੱਲ ਕਰੋਗੇ ਹਾਂ ਵੀ ਹਾਂ ਇਹਦੇ ਵਿਚ ਕੋਈ ਹੋਰ ਬਾਇਸ ਸੀਗਾ ਆਹ ਸੀ। ਪਰ ਉਹ ਸਿਰਫ ਇਸ ਕਰਕੇ ਕਿਉਂਕਿ ਜੇ ਸਾਡਾ ਅੱਜ ਇੱਕ ਸਾਥੀ ਫੜਿਆ ਗਿਆ ਤੇ ਅਸੀਂ ਵੀ ਕੱਲ ਨੂੰ ਫੜੇ ਜਾਵਾਂਗੇ ਤੇ ਫਿਰ ਦੱਸਦਾ ਕੀ ਹੈ ਇਹ, ਫਿਰ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਫਿਰ ਅਸੀਂ ਕਿਹਦੀ ਜਿੱਤ ਵੱਲੀ ਨੂੰ ਜਾ ਰਹੇ ਹਾਂ, ਫਿਰ ਪੰਜਾਬ ਇਸ ਵੇਲੇ ਕਿੱਥੇ ਖੜੋਤਾ ਹੈ, ਪੰਜਾਬ ਕਿਹਦੀ ਪੱਖ ਕਰੇ। ਇਹ ਬਿਲਕੁਲ ਮੈਨੂੰ ਲੱਗਦੀ ਹੈ ਵੀ ਇਹ ਸਮਾਜਿਕ ਤੌਰ ਦੇ ਉਪਰ ਲੋਕਾਂ ਨੂੰ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ। ਇੱਕ ਪਾਸੇ ਤਾਂ ਉਹ ਚਾਹੁੰਦੇ ਨੇ ਵੀ ਭ੍ਰਿਸ਼ਟਾਚਾਰ ਤੋਂ ਸਾਨੂੰ ਮੁਕਤੀ ਮਿਲੇ, ਤੇ ਜਦੋਂ ਇਹ ਸਾਰੀਆਂ ਥਾਵਾਂ ਦੇ ਉਪਰ ਉਹ ਲੋਕ ਜਾਂਦੇ ਨੇ ਚਾਹੇ ਤਹਿਸੀਲ ਕੋਲੇ ਜਾਂਦੇ ਨੇ ਚਾਹੇ ਪਟਵਾਰੀ ਕੋਲੇ ਜਾਂਦੇ ਨੇ ਤੇ ਉਹਨਾਂ ਨੂੰ ਪਤਾ ਵੀ ਉਹਨਾਂ ਨੇ ਸਭ ਕੁਛ ਕੀਤਾ ਤੇ ਉਹਨਾਂ ਨੂੰ ਇਹ ਕਰਨਾ ਪੈਂਦਾ
ਅਸੀਂ ਸਾਰੇ ਜਾਣਦੇ ਹਾਂ ਵੀ ਇਹ ਸਭ ਕੁਛ ਉੱਥੇ ਹੋ ਰਿਹਾ ਤੇ ਉਹ ਸਿਰਫ ਇਸ ਗੱਲ ਦਾ ਵੀ ਹਾਂ ਅਸੀਂ ਸਾਰਾ 5 ਦਿਨ ਅਸੀਂ ਬੰਦ ਕਰਤਾ ਤੇ ਕਰਤਾ। ਮੇਰਾ ਖਿਆਲ ਹੈ ਜੇ ਇਸ ਤਰ੍ਹਾਂ ਕਰੋਗੇ ਤੇ ਫਿਰ ਅੱਜ ਇੱਕ ਕਰੂਗਾ ਤੇ ਕੱਲ ਨੂੰ ਕੋਈ ਹੋਰ ਕਰੂਗਾ ਤੇ ਫਿਰ ਉਸ ਤੋਂ ਬਾਅਦ ਤਾਂ ਪੰਜਾਬ ਦੇ ਭਾਗ ਤਾਂ ਕਿੱਧਰ ਨੂੰ ਜਾਂਦੇ ਪਏ ਹੈਗੇ ਨੇ। ਉਹ ਸਾਹਮਣੇ ਆਉਣ ਵਾਲੀ ਗੱਲ ਹੈਗੀ ਹੈ। ਇੱਕ ਜਿਹੜਾ ਹੋਰ ਇਸ਼ੂ ਸੀ ਕਿ ਇਹ ਜਿਹੜੇ ਪੁਰਾਣੇ ਰਾਜਨੀਤਿਕ ਸੀਗੇ ਨੀਲੋ ਜੀ, ਉਹ ਜਿੰਨੀਆਂ ਪਾਰੀਆਂ ਲਾਉਂਦੇ ਸੀ ਓਨੀਆਂ ਹੀ ਪੈਨਸ਼ਨਾਂ ਚਾਹੁੰਦੇ ਸੀ ਤੇ ਜਦੋਂ ਭਗਵੰਤ ਮਾਨ ਨੇ ਉਸ ਗੱਲ ਦਾ ਨੋਟਿਸ ਲਿਆ ਔਰ ਉਹਨਾਂ ਨੇ ਕੁਝ ਕੀਤਾ ਤੇ ਜਿਹੜੇ ਪੁਰਾਣੇ ਰਾਜਨੀਤਿਕ ਸੀਗੇ ਉਹ ਕਹਿੰਦੇ ਜੀ ਅਸੀਂ ਤਾਂ ਇੰਨੀਆਂ ਪੈਨਸ਼ਨਾਂ ਲੈ ਕੇ ਹੀ ਸਾਡਾ ਤਾਂ ਗੁਜ਼ਾਰਾ ਮਸਾਂ ਹੋ ਰਿਹਾ ਸੀ ਤੇ ਇੱਕ ਪੈਨਸ਼ਨ ਨਾਲ ਤਾਂ ਸਾਡਾ ਬਹੁਤ ਹੀ ਬੁਰਾ ਹਾਲ ਹੋਣਾ, ਅਸੀਂ ਕਿਹੋ ਜਿਹੇ ਸਮਾਜ ਦੀ ਗੱਲ ਕਰਦੇ ਪਏ ਹਾਂ। ਤੇ ਚਲੋ ਖੈਰ ਉਹਨਾਂ ਨੇ ਆਪਣਾ ਜਿਹੜਾ ਹੈਗਾ ਉਹਨੂੰ ਨਹੀਂ ਬਦਲ ਦਿੱਤਾ ਆਪਣੀ ਉਸ ਗੱਲ ਨੂੰ, ਪ੍ਰੈਸ਼ਰ ਤਾਂ ਉਹਨਾਂ ਦੇ ਉੱਪਰ ਵੀ ਪੈਂਦਾ ਹੀ ਹੋਏਗਾ। ਇਹ ਸਾਰੀਆਂ ਗੱਲਾਂ ਅੱਜ ਤੱਕ ਬਥੇਰਾ ਹੈ ਉਹਨਾਂ ਕੋਲ, 4 ਸਾਲ ਪਏ ਨੇ ਆਪਣੀਆਂ ਗੱਲਾਂ ਨੂੰ ਹੋਰ ਸਾਬਤ ਕਰਨ ਵਾਸਤੇ ਤੇ ਆਪਾਂ ਉਹਨਾਂ ਨੂੰ ਵੇਖਦੇ ਜਾਵਾਂਗੇ। ਇੱਕ ਪਾਸੇ ਹੋਰ ਮੈਂ ਤੁਹਾਡਾ ਧਿਆਨ ਲਿਆਉਣਾ ਚਾਹੁੰਦਾ ਸੀ ਜਿਹਦਾ ਤੁਸੀਂ ਰੈਫਰੈਂਸ ਕੀਤਾ ਸੀਗਾ ਕਿਸਾਨੀ ਸੰਘਰਸ਼ ਵਾਲਾ, ਜਦੋਂ ਉਹ ਇੰਟਰਨੈਸ਼ਨਲ ਲੈਵਲ ਦੇ ਉੱਪਰ ਵੀ ਗਿਆ, ਉਹਦੀ ਜਿੱਤ ਵੀ ਹੋਈ, ਮੰਨ ਵੀ ਲਿਆ, ਪਰ ਉਹਨਾਂ ਦੇ ਪਿੜ ਪੱਲੇ ਅੱਜ ਤੱਕ ਕੁਛ ਨਹੀਂ ਪਿਆ। ਉਸ ਜਿੱਤ ਦਾ ਕੋਈ ਵੀ ਚੀਜ਼ ਅਜੇ ਕਿਸਾਨੀ ਨਾ ਉਹਨਾਂ ਦੀਆਂ ਅਜੇ ਉਹਨਾਂ ਦੀਆਂ ਫਸਲਾਂ ਦੀ ਕੀਮਤ ਉਹਨਾਂ ਨੂੰ ਮਿਲਣੀ ਲੱਗੀ ਹੈ, ਨਾ ਉਹਨਾਂ ਨੂੰ ਮਾਰਕੀਟ ਉਹ ਮਿਲਣ ਲੱਗੀ ਹੈ, ਨਾ ਉਹਨਾਂ ਨੂੰ ਉਹ ਜਿਹੜੀਆਂ ਸੀਗੀਆਂ MSP ਮਿਲਣੀਆਂ ਚਾਹੀਦੀਆਂ ਸੀ ਜਿਹਨੂੰ ਉਹ ਐਗਰੀ ਕਰ ਬੈਠੇ ਸੀ ਵੀ ਅਸੀਂ ਦਿਆਂਗੇ, ਉਹ ਦਿੱਤਾ ਉਹਨਾਂ ਨੇ ਕੁਛ ਨਹੀਂ। ਤੇ ਇਹ ਜਿਹੜੀਆਂ ਯੂਨੀਅਨਸ ਨੇ, ਮੈਂ ਪੁਰਾਣੀਆਂ ਦੀਆਂ ਗੱਲ ਕਰਦਾ ਪਿਆ, ਜਦੋਂ ਅਕਾਲੀ ਸਰਕਾਰਾਂ ਵੇਲੇ ਲੱਖੋਵਾਲ ਸਾਹਿਬ ਪ੍ਰਧਾਨ ਹੁੰਦੇ ਸਨ, ਕਦੇ ਕੋਈ ਸਟ੍ਰਾਈਕ ਨਹੀਂ ਸੀ ਹੁੰਦੇ, ਕਦੇ ਕੁਛ ਨਹੀਂ ਸੀ ਹੁੰਦੀ। ਹੁਣ ਜਣਾ ਖਣਾ ਜਿਹੜਾ ਹੈਗਾ ਉਹ ਹਰ ਰੋਜ਼ ਧਰਨੇ ਤੇ ਹਰ ਰੋਜ਼ ਆ ਤੇ ਉਹ ਦੇਖੋ ਯੂਨੀਅਨ ਦਾ ਆਪਣਾ ਇੱਕ ਰੋਲ ਹੈ, ਪਰ ਮੈਨੂੰ ਇਹ ਲੱਗੀ ਜਾਂਦਾ ਵੀ ਯੂਨੀਅਨਸ ਵਾਲਿਆਂ ਨੂੰ ਉਹ ਕਿਸਾਨ ਦੀ ਉਹ ਕਿਸਾਨੀ ਯੁੱਧ ਵਾਲੀ ਇੱਕ ਗੱਲ ਤੋਂ ਮਿਲਣ ਤੋਂ ਬਾਅਦ ਉਹ ਆਪਣਾ ਨਾਂ ਉਹਨਾਂ ਨੇ ਬਿਲਕੁਲ ਖੇਰੂ ਕਰ ਲੈਣਾ। ਜੇ ਉਹ ਹਰ ਇਸ਼ੂ ਦੇ ਉਪਰ ਹਰ ਰੋਜ਼ ਧਰਨਿਆਂ ਦੇ ਵਿਚ ਇਹੀ ਉਹ ਗੱਲ ਕਰਦੇ ਰਹੇ, ਮੈਨੂੰ ਲੱਗਦੀ ਹੈ ਮੈਂ ਤੁਹਾਡੇ ਕੋਲ ਵੀ ਜਾਣਾ ਚਾਹੂੰਗਾ ਐਜ਼ ਏ ਪੱਤਰਕਾਰ ਕਿ ਇਹ ਜਿਹੜੀ ਗੱਲ ਹੈਗੀ ਹੈ ਘੱਟੋ ਘੱਟ ਤੁਸੀਂ ਕਿਤੇ ਨਾ ਕਿਤੇ ਇਨਸਾਫ਼ ਦੇ ਉਪਰ ਖੜੋਵੋ। ਇਹ ਨਹੀਂ ਹੈਗੀ ਗੱਲ ਵੀ ਇਹ ਕਿਉਂਕਿ ਕੱਲ ਦੀ ਨਵੀਂ ਸਰਕਾਰ ਆਈ ਹੈ ਅਜੇ ਤੱਕ ਅਸੀਂ ਇਹਨਾਂ ਨੂੰ ਡਰਾਵਾ ਮਾਰ ਸਕਦੇ ਹਾਂ ਤੇ ਹਰ ਗੱਲ ਦੇ ਉੱਪਰ ਉਹਨਾਂ ਦਬਾਅ ਤੇ ਫਿਰ ਉਹ ਜਿਹੜਾ ਅਸੀਂ ਚਾਹੁੰਦੇ ਸੀ ਵੀ ਕੋਈ ਤਬਦੀਲੀ ਆਵੇ, ਉਹ ਫਿਰ ਤਬਦੀਲੀ ਆਊਗੀ ਕਿਵੇਂ? ਜੀ ਜੀ ਨੀਲੋ ਜੀ, ਦੇਖੋ ਜਿਹੜੀ ਨਾ ਗੱਲ ਤੁਸੀਂ PCS ਅਫਸਰਾਂ ਦੀ ਵੀ ਹੜਤਾਲ ਤੇ ਗਏ ਨੇ ਉਹਨਾਂ ਦੀ ਕੀਤੀ ਹੈ ਪੰਜਾਬ ਦੇ ਵਿਚ 230 ਦੇ ਕਰੀਬ 245 ਦੇ ਕਰੀਬ IS ਅਫਸਰ ਨੇ ਤੇ 300 PCS ਅਫਸਰ ਨੇ, ਇਹ ਸਾਰੇ ਦੇ ਸਾਰੇ ਹੜਤਾਲ ਤੇ ਚਲੇ ਗਏ। ਇਹਦਾ ਕਾਰਨ ਇਹ ਆ ਵੀ ਅੱਜ ਜੇ ਲੁਧਿਆਣੇ ਵਾਲਾ ਇੱਕ PCS ਅਫਸਰ ਫੜਿਆ ਗਿਆ ਤੇ ਕੱਲ ਨੂੰ ਸਾਡੀ ਵੀ ਵਾਰੀ ਆ ਬਚਾਉਣ ਦੇ ਲਈ। ਬਿਲਕੁਲ, ਜਿਵੇਂ ਭਾਜਪਾ ਦੇ ਵਿਚ ਵੱਖ ਵੱਖ ਪਾਰਟੀਆਂ ਦੇ ਆਗੂ ਗਏ ਨੇ ਤੇ ਪੰਜਾਬ ਦੇ ਕਿਸਾਨੀ ਵਾਲੀ ਕੀਤੀ ਹੈ, ਪੰਜਾਬ ਦੇ ਕਿਸਾਨਾਂ ਨੇ ਧਰਨਾ ਲਾਉਣਾ ਮੁਜ਼ਾਹਰਾ ਕਰਨਾ ਇੱਕ ਬਿਜ਼ਨਸ ਬਣਾ ਲਿਆ ਤੇ ਅੱਜ ਉਹਨਾਂ ਤੇ ਦੋਸ਼ ਲੱਗ ਰਹੇ ਨੇ ਵੀ ਦਿੱਲੀ ਧਰਨੇ ਦੇ ਵਿਚ ਉਹਨਾਂ ਨੂੰ ਜਿਹੜਾ ਫੰਡ ਆਇਆ ਵੀ ਉਹਦਾ ਹਿਸਾਬ ਦਵੋ। ਕੋਈ ਵੀ 32 ਜਥੇਬੰਦੀਆਂ ਦਾ ਆਗੂ ਨਹੀਂ ਬੋਲ ਰਿਹਾ। ਕੱਲ ਨੂੰ ਭਵਿੱਖ ਦੇ ਵਿਚ ਕਿਸਾਨ ਮੋਰਚਾ ਲੱਗਦਾ ਜਾਂ ਕੋਈ ਹੋਰ ਧਰਨਾ ਲੱਗਦਾ ਜਿਵੇਂ ਜੀਰੇ ਦੇ ਵਿਚ ਲੱਗਿਆ ਹੋਇਆ, ਚੰਡੀਗੜ੍ਹ ਦੇ ਵਿਚ ਹੁਣ ਉਹ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲੱਗ ਗਿਆ, ਇਹ ਜਾਂ ਬਰਗਾੜੀ ਦੇ ਵਿਚ ਜਿੰਨਾ ਜਦੋਂ ਮੋਰਚਾ ਲੱਗਿਆ ਸੀ ਕੈਪਟਨ ਦੀ ਸਰਕਾਰ ਸੀ ਉਦੋਂ ਮੋਰਚਾ ਕੌਣ ਵੇਚ ਗਿਆ ਤੇ ਸਿਮਰਜੀਤ ਮਾਨ ਸੰਗਰੂਰ ਦੀ ਚੋਣ ਕਿਵੇਂ ਜਿੱਤ ਗਿਆ। ਇਹ ਇਹ ਕੱਲੀ ਇਹਦੇ ਵਿਚ ਕਿਸਾਨ ਜਥੇਬੰਦੀਆਂ ਨੀ, ਇੱਥੇ ਪੰਜਾਬ ਦੇ ਲੋਕਾਂ ਨੂੰ ਵੇਚਣ ਦੇ ਵਿਚ ਨਾ ਕਿਸਾਨ ਜਥੇਬੰਦੀਆਂ ਦੇ ਆਗੂ ਘੱਟ ਨੇ, ਨਾ ਸਿਆਸੀ ਪਾਰਟੀਆਂ ਦੇ ਆਗੂ ਘੱਟ ਨੇ, ਨਾ ਜਿਹੜੇ ਪੰਜਾਬ ਨੂੰ ਚਲਾ ਰਹੇ ਨੇ PCS IAS ਅਫਸਰ ਘੱਟ ਨੇ ਤੇ ਪੰਜਾਬ ਦੇ ਬਾਕੀ ਬਚਦਾ ਕੀ ਆ ਧਾਰਮਿਕ। ਹੁਣ ਤੁਸੀਂ ਤੁਹਾਡੇ ਕੋਲ ਪਿੱਛੇ ਕਹਿੰਦੇ ਨੇ ਵੀ ਧਰਮ ਬਚ ਗਿਆ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਜਿੰਨੇ ਵੀ ਗੁਰਦੁਆਰੇ ਨੇ ਉਥੇ ਪ੍ਰਚਾਰਕ ਕੋਈ ਨੀ,
जे प्रचार करदे हुंदे पंजाब दे विच जिहड़ी ईसाई धर्म की मूवमेंट पैदा हुई है जां एक बिक्की थोमस नां दा एक बंदा कि जिन्हू मीडिया दे विच कहा जा रहा भी दोबारा पूला आ गया ते जां अमृतपाल जिस तरह पंजाब नूं फिर बलदी ते बूथे वल धक्की जा रहा ਇਹ ਬੜੀਆਂ ਇਸ਼ੂ ਨੇ ਇਹ ਜਿਵੇਂ ਪਹਿਲਾਂ ਖੜੇ ਸੀ ਪੰਜਾਬ ਨੂੰ 1970 ਦੇ ਵਿਚ ਉਸ ਦੌਰ ਦੇ ਵਿਚ ਲੈ ਕੇ ਜਾ ਰਹੇ ਨੇ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਨੇ ਪਿਛਲੇ 20 ਸਾਲ ਤੋਂ ਪੂਰਾ ਜ਼ੋਰ ਲਾਇਆ ਸੀ ਵੀ ਪੰਜਾਬ ਦੇ ਵਿਚ ਦੁਬਾਰਾ ਰਾਸ਼ਟਰਪਤੀ ਰਾਜ ਲਾਗੂ ਹੋਵੇ ਤੇ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਾਰ ਵਾਰ ਇਹ ਗੱਲ ਕਹਿ ਰਿਹਾ ਵੀ ਭਗਵੰਤ ਮਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਨਹੀਂ ਪੰਜਾਬ ਨੇ ਤਾਲੀਬਾਨੀ ਬਣ ਜਾਣਾ ਤਾਲੀਬਾਨੀ ਬਣਾਇਆ ਕਿਹਨੇ ਪੰਜਾਬ ਦੇ ਵਿਚ ਗੈਂਗਸਟਰ ਕਿਹਨੇ ਪੈਦਾ ਕੀਤੇ ਨੇ ਪੰਜਾਬ ਦੇ ਵਿਚ ਚਿੱਟਾ ਕੌਣ ਲੈ ਕੇ ਆਉਣੇ ਵਾਲਾ ਪੰਜਾਬ ਦੇ ਵਿਚ ਚਿੱਟੇ ਵੇਚਣ ਵਾਲਿਆਂ ਦੀ ਸਰਪ੍ਰਸਤੀ ਕੌਣ ਕਰਦਾ ਸੀ ਪੰਜਾਬ ਦੇ ਜਿਹੜੇ ਫਰਕਾਰੀ ਦੇ ਵਿਚ ਜਾਂ ਪੰਜਾਬ ਦੇ ਵਿਚ 300 ਦੇ ਕਰੀਬ ਜਿਹੜੇ 285 ਦੇ ਕਰੀਬ ਬੇਅਦਬੀਆਂ ਹੋਈਆਂ ਨੇ 325 ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਹੋਏ ਨੇ ਉਹਨਾਂ ਦਾ ਇਨਸਾਫ ਕਿਹਨੇ ਨਹੀਂ ਦਿੱਤਾ ਅਕਾਲੀਆਂ ਨੇ ਨਹੀਂ ਦਿੱਤਾ ਕਾਂਗਰਸੀਆਂ ਨੇ ਨਹੀਂ ਦਿੱਤਾ ਹੁਣ ਆਮ ਆਦਮੀ ਪਾਰਟੀ ਜੇ ਮਾੜਾ ਮੋਟਾ ਪੈਰ ਹਿਲਾਉਂਦੀ ਆ ਤਾਂ ਇਹਦੇ ਮਗਰ ਹੁਣ ਆਈਏਐਸ ਅਫਸਰ ਨੇ ਜਿਹੜੇ ਪੀਸੀਐਸ ਅਫਸਰ ਨੇ ਚਲੋ ਪੀਸੀਐਸ ਅਫਸਰ ਤਾਂ ਜਿਹੜੇ ਪੰਜਾਬ ਦੇ ਅਧੀਨ ਆਉਂਦੇ ਨੇ ਜਿਹੜੇ ਆਈਏਐਸ ਅਫਸਰ ਨੇ ਉਹਨਾਂ ਦੀ ਤਾਂ ਸਾਰੀ ਕੁੰਡੀ ਸੈਂਟਰ ਗੌਰਮੈਂਟ ਨਾਲ ਲੱਗੀ ਹੋਈ ਆ ਸੈਂਟਰ ਗੌਰਮੈਂਟ ਜੋ ਚਾਹੁੰਦੀ ਆ ਜਾਂ ਉਹਨਾਂ ਨੇ ਕਰਨਾ ਅੱਜ ਪੰਜਾਬ ਦੇ ਵਿਚ ਐਸ ਡੀ ਐਮ ਤਹਿਸੀਲਦਾਰ ਡੀ ਸੀ ਪੁਲਿਸ ਕਮਿਸ਼ਨਰ ਸਾਰੇ ਗੈਰ ਪੰਜਾਬੀ ਨੇ ਤੇ ਤੁਸੀਂ ਪੰਜਾਬ ਦੇ ਲੋਕ ਉਹਨਾਂ ਤੋਂ ਇਨਸਾਫ਼ ਕਿਵੇਂ ਮੰਗ ਲੇਗੇ ਹੋ ਜੇ ਅੱਜ ਲੋਕ ਧਰਨੇ ਲਾਉਂਦੇ ਨੇ ਜੀਰੇ ਦੇ ਵਿਚ ਮੋਰਚਾ ਲੱਗੇ ਨੂੰ 4 ਮਹੀਨੇ ਹੋ ਗਏ ਸਰਕਾਰ ਚਾਹੁੰਦੀ ਤਾਂ ਉਸ ਫੈਕਟਰੀ ਨੂੰ ਇੱਕ ਪਾਸੇ ਜ਼ੋਰ ਲੱਗ ਰਹੇ ਨੇ ਵੀ ਫੈਕਟਰੀ ਨੂੰ ਬੰਦ ਕਰ ਦੇਣਾ ਚਾਹੀਦਾ ਦੂਜੇ ਪਾਸੇ ਜ਼ੋਰ ਇਹ ਲੱਗਿਆ ਹੋਇਆ ਵੀ ਫੈਕਟਰੀ ਬੰਦ ਨਹੀਂ ਹੋਣੀ ਚਾਹੀਦੀ ਤੇ ਵਿਚ ਉਹ ਜਿਹੜਾ ਕੈਮੀਕਲ ਵਰਤਿਆ ਜਾਂਦਾ ਉਹਦੇ ਵਿਚ ਜਿਹੜਾ ਪਾਣੀ ਨਿਕਲਦਾ ਉਹਨੂੰ ਸੋਧਿਆ ਜਾਵੇ ਅੱਜ ਪੰਜਾਬ ਦੇ ਵਿਚੋਂ ਜਿਹੜੇ ਇੰਡਸਟਰੀ ਆ ਇਥੋਂ ਮੈਗਰੇਟ ਹੋ ਕੇ ਯੂਪੀ ਬਿਹਾਰ ਹੋਰ ਰਾਜਾਂ ਦੇ ਵਿਚ ਜਾ ਰਹੀ ਆ ਤੇ ਪੰਜਾਬ ਦੇ ਵਿਚ ਘੱਟੋ ਘੱਟ 500 ਵਪਾਰੀਆਂ ਤੇ ਸਨਅਤਕਾਰਾਂ ਨੂੰ ਪੁਲਿਸ ਨੇ ਪ੍ਰੋਟੈਕਸ਼ਨ ਦਿੱਤੀ ਹੋਈ ਆ ਉਹਨਾਂ ਨੇ ਗਨਮੈਨ ਦਿੱਤੇ ਨੇ ਉਹਨਾਂ ਨੂੰ ਧਮਕੀਆਂ ਆ ਰਹੀਆਂ ਨੇ ਗੈਂਗ ਉਹਨਾਂ ਤੋਂ ਪੈਸੇ ਮੰਗਦੇ ਨੇ ਇਹ ਸਾਰਾ ਕਲਚਰ ਪੈਦਾ ਕਿਹਨੇ ਕੀਤਾ ਅਕਾਲੀ ਦਲ ਬਾਦਲ ਤੇ ਭਾਜਪਾ ਦੀ ਗੱਠਜੋੜ ਦੀ ਸਰਕਾਰ ਨੇ ਉਹਦੀ ਗਾਹਾਂ ਪੁਸਤ ਬਣਾਈ ਕੀਤੀ ਕੈਪਟਨ ਸਰਕਾਰ ਨੇ ਤੇ ਅੱਜ ਜਦੋਂ ਭਗਵੰਤ ਮਾਨ ਸਰਕਾਰ ਇਹਨਾਂ ਭ੍ਰਿਸ਼ਟਾਚਾਰੀਆਂ ਨੂੰ ਜਾਂ ਇਹਨਾਂ ਲੁੱਟਣ ਵਾਲਿਆਂ ਨੂੰ ਨੱਥ ਪਾਉਣ ਲੱਗੀ ਆ ਤਾਂ ਪੀਸੀਐਸ ਅਫਸਰ ਆਈਏਐਸ ਅਫਸਰ ਇਕੱਠੇ ਹੋ ਗਏ ਜਿਵੇਂ ਹੋਰ ਮੁਲਾਜ਼ਮ ਯੂਨੀਅਨ ਦੇ ਆਗੂ ਜਦੋਂ ਕੋਈ ਫੜਿਆ ਜਾਂਦਾ ਜਾਂ ਕੋਈ ਗੱਲਬਾਤ ਹੋ ਜਾਂਦੀ ਆ ਉਹ ਇਕੱਠੇ ਹੋ ਜਾਂਦੇ ਨੇ ਦਬਾਅ ਪਾ ਦਿੰਦੇ ਹੋਰ ਇੱਕ ਹੋਰ ਐਗਜ਼ਾਮਪਲ ਜਿਹੜੀ ਹੈਗੀ ਹੈ ਨੀਲੋ ਜੀ ਤੁਹਾਡੇ ਨਾਲ ਸਿੰਚਾਈ ਪੁਰਾਣੀ ਇਰੀਗੇਸ਼ਨ ਡਿਪਾਰਟਮੈਂਟ ਦੇ ਇੱਕ ਬਹੁਤ ਵੱਡਾ ਘੁਟਾਲਾ ਔਰ ਉਹਦੇ ਵਿਚ ਮਿਨਿਸਟਰ ਸਾਹਿਬ ਇਸ ਵੇਲੇ ਜੇਲ ਚ ਨੇ ਔਰ ਉਹਦੇ ਵਿਚ ਜਿਹੜਾ ਕੰਟਰੈਕਟਰ ਸੀ ਉਹ ਖੁਦ ਮੰਨਿਆ ਵੀ ਅਸੀਂ ਕਿੰਨਾ ਕਰੋੜਾਂ ਦਾ ਸੌਦਾ ਕਿਸ ਤਰੀਕੇ ਨਾਲ ਕੀਤਾ ਗਿਆ ਔਰ ਉਹਦੇ ਵਿਚ ਜਿਹੜੇ ਉਸ ਸਮੇਂ ਦੇ ਸਰਵੇਸ਼ ਕੌਂਸਲ ਸਾਹਿਬ ਜਿਹੜੇ ਚੀਫ ਸੈਕਟਰੀ ਸੀਗੇ ਉਹਨਾਂ ਨੂੰ ਅੱਜ ਜਿਹੜੀ ਜਿਹੜੀ ਹੈਗੀ ਹੈ ਇੱਕ ਏਜੰਸੀ ਜਿਹੜੀ ਇਹਨੂੰ ਇਨਵੈਸਟੀਗੇਟ ਕਰ ਰਹੀ ਹੈ ਮਤਲਬ ਚੀਫ ਸੈਕਟਰੀ ਨੂੰ ਅੱਜ ਤੀਕ ਪਹਿਲਾਂ ਕਦੇ ਕੋਈ ਦੱਸੇ ਕਿਸੇ ਹਕੂਮਤ ਨੇ ਚੀਫ ਸੈਕਟਰੀ ਨੂੰ ਪੁੱਛਣਾ ਤਾਂ ਕਿਤੇ ਰਿਹਾ ਉਹਨਾਂ ਦੀ ਇੰਨੀ ਜ਼ਰੂਰਤ ਨਹੀਂ ਸੀ ਹੁੰਦੀ ਵੀ ਉਹ ਕੋਈ ਚੂੰ ਵੀ ਕਰ ਸਕਦੇ ਹੋਣ ਤੇ ਅੱਜ ਉਹ ਜਦੋਂ ਸਾਰਾ ਕੁਝ ਸਾਹਮਣੇ ਆ ਰਿਹਾ ਸਾਰਾ ਕੁਝ ਬਿਲਕੁਲ ਲਿੰਕ ਅਪ ਹੋਇਆ ਗਿਆ ਉਹ ਸਾਰਾ ਕੁਝ ਆ ਰਿਹਾ ਤੇ ਵਾਕਿਆ ਜਿਵੇਂ ਤੁਸੀਂ ਕਹਿ ਰਹੇ ਹੋ ਇਸ ਵੇਲੇ ਓਨਾ ਫਿਕਰ ਜਿਹੜਾ ਹੈਗਾ ਕਿਸੇ ਹੋਰ ਨੂੰ ਨਹੀਂ ਜਿੰਨਾ ਸੁਖਬੀਰ ਬਾਦਲ ਨੂੰ ਹੈ ਵੀ ਜੇ ਇਹ ਸਾਰੇ ਦੀ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ ਤੇ ਅਸੀਂ ਰੋਜ਼ ਜਿਹੜੀਆਂ ਗੱਲਾਂ ਕਰਦੇ ਹੈਗੇ ਜਦੋਂ ਲੋਕਾਂ ਨੂੰ ਇਹ ਪਤਾ ਲੱਗ ਗਈਆਂ ਤੇ ਫਿਰ ਸਾਡੇ ਵੱਲ ਕਿਹਨੇ ਆਉਣਾ ਉਹਨਾਂ ਦੇ ਦੁੱਖ ਦਾ ਤੇ ਲੋਕਾਂ ਨੂੰ ਪਤਾ ਲੱਗਦਾ
पर जो कुछ इस वेले हो रहा है ओ एवें किसे बगैर वजह तो नहीं हो रहा, हो इस करके रहा है पी जे ये सारा कुछ इस तरह एक्सपोज होना शुरू हो गया जे हुण हो रहा है तो इन्हां नूं लगदा पी इन्हां विच ते बचिया ही कोई नहीं गा। इन्हां ते इक्को ही एक तरीका है कि सारे नूं इक्को ही लाइन दे उपर लिया के उन्हां दीआं एसेट जिहड़ीआं हैगीआं ने नामी बेनामी सारे नूं कि लो जी तेरी इन्नी तनखाह सी, तेरा इन्ना सी, तेरी इन्नी जमीन सी, ओह सारा कुछ मिल लिया। उस तो इलावा ये जिहड़े अरबां तुहाडे कोल होए ने कित्थों आए ने, ये सानूं दसदे लोकां कोल क्यों नहीं आउंदे कि ओह तुहाडे कोल किवें आए ने। गल बड़ी साफ है और इस वेले ਉਹ ਸਾਰੇ ਵਾਕਿਆ ਉਹ ਜਿਹੜੇ ਚੋਰ ਮਸੇਰੇ ਭਾਈ ਜੇ ਨੇ ਉਹ ਇਕੱਠੇ ਹੋ ਕੇ ਤੇ ਉਹ ਚਾਹੁੰਦੇ ਨੇ ਵੀ ਇਸ ਮੂਵਮੈਂਟ ਨੂੰ ਜਿਹੜਾ ਕਿਸੇ ਨਾ ਕਿਸੇ ਤਰੀਕੇ ਨਾਲ ਰੁਕ ਜਾਵੇ। ਜੇ ਨਾ ਰੁਕੀ ਤਾਂ ਉਹਨਾਂ ਨੂੰ ਪਤਾ ਹੈ ਵੀ ਉਹਨਾਂ ਨੂੰ ਕਿਹੜੇ ਦਿਨ ਵੇਖਣੇ ਪੈਣਗੇ। ਜੀ ਚੰਡੀਗੜ੍ਹ ਦੇ ਆਲੇ ਦੁਆਲੇ ਆਈ ਏ ਐਸ ਅਫਸਰ, ਪੀ ਸੀ ਐਸ ਅਫਸਰ ਤੇ ਪੰਜਾਬ ਦੇ ਜਿੰਨੇ ਵੀ ਸਿਆਸੀ ਲੀਡਰ ਨੇ ਉਹ ਭਾਵੇਂ ਕਿਸੇ ਪਾਰਟੀ ਨਾਲ ਸੰਬੰਧਿਤ ਨੇ, ਇਨ੍ਹਾਂ ਦੀਆਂ ਹਜ਼ਾਰਾਂ ਏਕੜ ਜ਼ਮੀਨਾਂ ਤੇ ਕਬਜ਼ੇ ਨੇ। ਪੰਜਾਬ ਦੀਆਂ ਜਿਹੜੀਆਂ ਸ਼ਾਮਲਾਟ ਜ਼ਮੀਨਾਂ ਨੇ ਉਹਨਾਂ ਤੇ ਇਨ੍ਹਾਂ ਦੇ ਕਬਜ਼ੇ ਨੇ ਤੇ ਅੱਜ ਜੇ ਭਗਵੰਤ ਮਾਨ ਇਨ੍ਹਾਂ ਨੂੰ ਨੱਥ ਪਾਉਣ ਦੇ ਲਈ ਮਾੜਾ ਜਿਹਾ ਸੱਤਾ ਹੋਇਆ ਜਾਂ ਉਹਨੇ ਸਰਗਰਮੀ ਦਿਖਾਈ ਆ ਤਾਂ ਹੱਥਾਂ ਪੈਰਾਂ ਦੀ ਇਨ੍ਹਾਂ ਨੂੰ ਪੈਗੀ। ਖਾਸ ਕਰਕੇ ਜਿਹੜੇ ਜੇ ਆਈ ਏ ਐਸ ਅਫਸਰਾਂ ਨੂੰ ਨੱਥ ਪਾ ਲਈ ਜਾਵੇ ਤਾਂ ਪੰਜਾਬ ਦੇ ਸਿਆਸੀ ਲੀਡਰਾਂ ਦੀ ਜ਼ਰੂਰਤ ਨਹੀਂ ਹੈਗੀ ਵੀ ਉਹ ਪੰਜਾਬ ਦੇ ਵਿਚ ਭ੍ਰਿਸ਼ਟਾਚਾਰ ਕਰ ਲੈਣਗੇ, ਕਿਉਂਕਿ ਭ੍ਰਿਸ਼ਟਾਚਾਰ ਸ਼ੁਰੂ ਹੋਇਆ ਆਈ ਐਸ ਅਫਸਰਾਂ ਤੋਂ ਹੁੰਦਾ। ਤੇ ਅੱਜ ਇੱਕ ਗੱਲ ਹੋਰ ਵੀ ਜਿਹੜੀ ਵਾਰ ਵਾਰ ਉਭਰ ਕੇ ਸਾਹਮਣੇ ਆਈ ਆ ਵੀ ਆਮ ਆਦਮੀ ਪਾਰਟੀ ਕਾਂਗਰਸੀਆਂ ਨੂੰ ਤਾਂ ਪੈ ਰਹੀ ਆ ਟੁੱਟ ਟੁੱਟ ਕੇ, ਉਹਨਾਂ ਦੇ ਲੀਡਰਾਂ ਨੂੰ ਵੀ ਫੜ ਰਹੀ ਆ ਤੇ ਆਪਣੇ ਵੀ ਭ੍ਰਿਸ਼ਟਾਚਾਰ ਵਾਲੇ ਬੰਦੇ ਨੇ ਜਿਹੜੇ ਇਹਨਾਂ ਨੇ ਪਹਿਲਾਂ ਸਿੰਗਲੇ ਦੀ ਛੁੱਟੀ ਕੀਤੀ ਹੁਣ ਇਹਨਾਂ ਨੇ ਫੌਜਾ ਸਿੰਘ ਸਰਾਰੀ ਦੀ ਕੀਤੀ ਆ। ਪਰ ਅਕਾਲੀ ਦਲ ਬਾਦਲ ਤੇ ਉਹਦੇ ਸਾਰੇ ਜਿਹੜੇ ਮੈਂਬਰ ਸਾਹਿਬਾਨ ਨੇ, ਬਾਦਲ ਸਾਹਿਬ ਹੋ ਗਿਆ, ਬਜੀਠੀਆ ਸਾਹਿਬ ਨੂੰ ਤਾਂ ਇਹਨਾਂ ਨੇ ਜਮਾਨਤ ਦੇ ਦਿੱਤੀ, ਉਹ ਭਾਵੇਂ ਸੁਪਰੀਮ ਕੋਰਟ ਨੇ ਦਿੱਤੀ ਆ, ਪਰ ਪੰਜਾਬ ਦੇ ਜਿਹੜੇ ਏਜੀ ਸਾਹਿਬ ਨੇ ਉਹ ਉੱਥੇ ਬੋਲੇ ਕੁਝ ਨਹੀਂ ਹਾਈਕੋਰਟ ਦੇ ਵਿੱਚ। ਇਹ ਸਾਰਾ ਕੁਝ ਕਿਉਂ ਹੋ ਰਿਹਾ? ਕਿਉਂਕਿ ਆਮ ਆਦਮੀ ਪਾਰਟੀ ਦੇ ਰਾਹੀਂ ਕਾਂਗਰਸ ਨੂੰ ਤਬਾਹ ਕਰਨ ਲਈ, ਅਕਾਲੀਆਂ ਨੂੰ ਬਚਾਉਣ ਲਈ ਇਸ ਦੀ ਗੇਮ ਖੇਡੀ ਜਾ ਰਹੀ ਆ। ਇਹ ਵੀ ਇੱਕ ਬੜਾ ਸਾਰੇ ਸਬੂਤ ਹੋਣ ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾਂ ਬਰਗਾੜੀ ਕਾਂਡ ਦੇ ਜਾਂ ਜਿਹੜੀਆਂ ਬੇਅਦਬੀਆਂ ਦੇ ਨਾਲ ਜੁੜੇ ਹੋਏ ਮਸਲੇ ਨੇ ਉਹਦੇ ਵਿੱਚ ਇਹਨਾਂ ਨੂੰ ਕਿਉਂ ਨੀ ਹਜੇ ਤੱਕ ਗ੍ਰਿਫਤਾਰ ਕੀਤਾ? ਜਦਕਿ ਕੇਜਰੀਵਾਲ ਨੇ ਇਹ ਗੱਲ ਕਹੀ ਸੀ ਵੀ ਹੁਣ ਤੱਕ ਦੀਆਂ ਜਾਂਚ ਰਿਪੋਰਟਾਂ ਦੇ ਵਿੱਚ ਇਹ ਗੱਲ ਉਭਰ ਕੇ ਸਾਹਮਣੇ ਆ ਗਈ ਆ ਵੀ ਸਾਰੇ ਬੰਦਿਆਂ ਨੂੰ ਇੱਕੋ ਦਿਨ ਦੇ ਵਿੱਚ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਸਕਦਾ। ਚਿੱਟੇ ਦੇ ਵਿੱਚ ਸਿੱਧਾ ਨਾਂ ਬੋਲਿਆ, ਅਸੀਂ ਜੀ ਸਮੇਂ ਦੇ ਬਿਲਕੁਲ ਅਸੀਂ ਮਗਰਲੇ ਪਲਾਂ ਦੇ ਵਿੱਚ ਆ ਗਏ ਹਾਂ। ਮੈਨੂੰ ਇਹ ਲੱਗਦਾ ਕਾਮੈਂਟਸ ਦੇ ਤੌਰ ਦੇ ਉੱਪਰ ਕਿ ਜਿਹੜੀ ਕੁਝ ਬਿਊਰੋਕਰੇਸੀ ਹੈ ਨਾ, ਕੁਝ ਪੁਲਿਸ ਅਫਸਰ ਵੀ ਉਹ ਅਜੇ ਤੱਕ ਪੁਰਾਣੇ ਲੋਕਾਂ ਦੇ ਨਾਲ ਉਹ ਇੰਨੇ ਜੁੜੇ ਹੋਏ ਨੇ, ਉਹਨਾਂ ਨੂੰ ਪਤਾ ਵੀ ਉਹਨਾਂ ਨੂੰ ਵੀ ਜੂੜ ਪੈ ਜਾਣਾ। ਮੇਰਾ ਖਿਆਲ ਉਹ ਓਨੀ ਖੁੱਲ ਜਿੰਨੀ ਉਹਨਾਂ ਨੂੰ ਦੇਣੀ ਚਾਹੀਦੀ ਸੀ ਚੀਫ ਮਿਨਿਸਟਰ ਨੂੰ, ਮੇਰਾ ਖਿਆਲ ਓਨੀ ਅਜੇ ਤੱਕ ਨਹੀਂ ਮਿਲੀ। ਪਰ ਸਮਾਂ ਦੱਸੂਗਾ ਕਿ ਕਿਵੇਂ ਗੱਲ ਜਾਂਦੀ ਹੈ। ਸਮਾਂ ਸਮਾਪਤ ਹੋਣ ਤੇ ਆ ਗਿਆ ਜੀ, ਮੇਰੇ ਅਗਲੇ ਸਾਥੀ ਜਿਹੜੇ ਹੈਗੇ ਨੇ ਮਾਈਕ੍ਰੋਫੋਨ ਲੈ ਕੇ ਤਿਆਰ ਨੇ, ਆਓ ਉਹਨਾਂ ਦੇ ਨਾਲ ਜੁੜੀਏ। ਬੁੱਧ ਸਿੰਘ ਨੀਲੋਂ ਜੀ ਬਹੁਤ ਮਿਹਰਬਾਨੀ ਤੁਹਾਡੀ ਸਮਾਂ ਦੇਣ ਵਾਸਤੇ, ਖਰੀਆਂ ਖਰੀਆਂ ਸੁਣਾਉਣ ਵਾਸਤੇ। ਫਿਰ ਕਿਸੇ ਵੇਲੇ ਸਬੱਬ ਬਣੇਗਾ ਤੇ ਫਿਰ ਤੁਹਾਡੇ ਨਾਲ ਫਿਰ ਰਾਬਤਾ ਕਰਾਂਗੇ। ਬਹੁਤ ਮਿਹਰਬਾਨੀ ਜੀ। ਦੋਸਤੋ, ਇੱਥੇ ਮੈਂ ਵੀ ਤੁਹਾਡੇ ਕੋਲੋਂ ਇਜਾਜ਼ਤ ਚਾਹਾਂਗਾ। ਰੱਬ ਰਾਖਾ ਜੀ, ਅਗਲੇ ਪ੍ਰੋਗਰਾਮ ਵਿੱਚ ਫਿਰ ਤੁਹਾਡੀ ਹਾਜ਼ਰੀ ਭਰਾਂਗੇ। ਰੱਬ ਰਾਖਾ ਜੀ।